ਸਾਹਿਬ ਪੰਜਾਬ ਦੀ ਰਾਜਨੀਤੀ ਨੂੰ ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ BJP ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। BJP ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ BJP। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਰੇ ਤੱਕ ਜੋ ਕਿਸਾਨਾਂ ਦੀ ਉਨੀ ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਜ਼ TV ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ BJP ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ ਪੰਜਾਬ ਦੀ ਰਾਜਨੀਤੀ ਨੂੰ ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। देखो, दो सवाल हैं जो तुसी पूछे हैं। पहला तो राम मंदिर का गल आप कर लीए। राम मंदिर एक बहुत बड़ा मुद्दा सी भारतीय जनता पार्टी का। ये खिलाफ एक बहुत बड़ा संघर्ष लड़िया भारतीय जनता पार्टी ने और 22 तारीख नूं जनवरी के 22 तारीख नूं वो मंदिर का उद्घाटन किया जा रहा और प्रधानमंत्री साहब आप करनगे। राम मंदिर ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਇਹ ਗੱਲ ਤਾਂ ਪੱਕੀ ਹੈ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ ਤੇ ਇਸ ਕਰਕੇ ਇਹ ਮਾਹੌਲ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ BJP ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ ਨਹੀਂ। ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ
ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ, ਆਪਾਂ ਕਹਿੰਦੇ ਉਹਨਾਂ ਨੂੰ, ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ, ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ। ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ, ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੇ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ, ਲੋਕਾਂ ਨੇ ਕੁਝ ਤਾਂ ਕਹਿਣਾ ਹੈ। ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ। ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ, ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ, ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਆ। ਸਿੱਖ ਧਰਮ ਵਾਸਤੇ ਵੀ ਪਿਛਲੇ 10 ਸਾਲ ਜੋ ਉਪਰਾਲੇ ਪ੍ਰਧਾਨ ਮੰਤਰੀ ਸਾਹਿਬ ਨੇ ਚੱਕੇ ਆ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਉਪਰਾਲੇ ਨਹੀਂ ਚੱਕੇ ਹੋਣੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਚੱਕੇ। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ, ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈ। ਬਿਲਕੁਲ, ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ, ਉੱਥੇ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ। ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਛ ਨਹੀਂ ਚੜ੍ਹਦਾ। ਇਹ ਹਕੀਕਤ। ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਬੀਜੇਪੀ ਦੀ B ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ B ਟੀਮ ਆ ਜਾਂ A ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ B ਟੀਮ ਹੈ, C ਟੀਮ ਹੈ ਜਾਂ A ਟੀਮ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ B ਟੀਮ ਦੀ ਲੋੜ ਹੈ, ਨਾ C ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ, ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ। ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ, ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜ੍ਹੀ ਬਹੁਤ, ਉਹ ਸਿਰੇ ਨਹੀਂ ਚੜ੍ਹੀ। ਉਹਨਾਂ ਨੂੰ ਚੜ੍ਹਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ, ਇਹ ਸਿਰੇ ਨਹੀਂ ਚੜ੍ਹੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ 1-2 ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ, ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ ਹੈ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ, ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ।
ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ, ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਇਹ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਨਾਲ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ ਤੇ ਸਹਿਮਤ ਹਾਂ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ, ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ, ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਹੈ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ में ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀ ਆ, ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ। ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ, ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ, ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ, ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ, ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਨਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ, ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਹਨੇ NSA ਲਾਇਆ। ਪਰ ਗੱਲ ਇਹ ਹੈ ਕਿ ਦੇਖੋ, ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਹਨੇ ਲਾਇਆ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ। ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ।
ਦੇਖੋ ਮੋਰਚਾ ਲਾਣਾ ਬੰਦੀ ਸਿੱਖਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ ਤਾਂ ਉਹਨਾਂ ਦੇ ਖਿਲਾਫ ਕੋਈ ਐਨਐਸਏ ਨਹੀਂ ਲੱਗਿਆ। ਦੇਖੋ ਐਨਐਸਏ ਤਾਂ ਤਦ ਲੱਗਿਆ ਜਾਂਦਾ ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ, ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ ਐਨਐਸਏ ਕਿਸੇ ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ। ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ ਐਨਐਸਏ ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ ਤੇ ਐਨਐਸਏ ਠੋਕਤਾ ਸਰਕਾਰ ਨੇ। ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹਾਂ, ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਪੰਜਾਬ ਸਰਕਾਰ ਦਾ ਤਾਂ ਪੂਰਾ ਹੈ। ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, ਬੀਜੇਪੀ ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ। ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ, ਸਿੱਖ ਧਰਮ ਵਾਸਤੇ ਵੀ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ ਉਨੀ ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ, ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ, ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। देखो, दो सवाल हैं जो तुसी पूछे हैं। पहला तो राम मंदिर का गल आपां कर लीए। राम मंदिर एक बहुत बड़ा मुद्दा सी भारतीय जनता पार्टी का। इहदे खिलाफ एक बहुत बड़ा संघर्ष लड़िया भारतीय जनता पार्टी ने और 22 तारीख नूं, जनवरी के 22 तारीख नूं वो मंदिर का उद्घाटन किया जा रहा और प्रधानमंत्री साहब आप करनगे। राम मंदिर ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ, ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ
कि जो मोदी साहब ने जो सरकार पिछले 10 साल चलाई है ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਇਹ ਗੱਲ ਤੇ ਪੱਕੀ ਆ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ ਵੋਟਿੰਗ ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ ਵੋਟਿੰਗ ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ ਤੇ ਇਸ ਕਰਕੇ ਇਹ ਮਾਹੌਲ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਹੈ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ, ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ ਨਹੀਂ, ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ ਆਪਾਂ ਕਹਿੰਦੇ ਉਹਨਾਂ ਨੂੰ ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੇ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ ਲੋਕਾਂ ਨੇ ਕੁਝ ਤਾਂ ਕਹਿਣਾ ਹੈ, ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ, ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਪਿਛਲੇ 10 ਸਾਲ ਜੋ ਉਪਰਾਲੇ ਪ੍ਰਧਾਨ ਮੰਤਰੀ ਸਾਹਿਬ ਨੇ ਚੱਕੇ ਹੈ ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਉਪਰਾਲੇ ਨਹੀਂ ਚੱਕੇ ਹੋਣੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਚੱਕੇ। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਤੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ, ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈ। ਬਿਲਕੁਲ ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ ਉੱਥੇ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ ਪਰ ਸਿਰੇ ਕੁਛ ਨਹੀਂ ਚੜ੍ਹਦਾ। ਇਹ ਹਕੀਕਤ। ਅੱਜ ਤੁਸੀਂ ਸਵੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਵੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਬੀਜੇਪੀ ਦੀ B ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ B ਟੀਮ ਆ ਜਾਂ A ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ ਪਰ ਮੈਨੂੰ ਸਮਝ ਨਹੀਂ ਆਉਂਦੀ B ਟੀਮ ਹੈ C ਟੀਮ ਹੈ ਜਾਂ A ਟੀਮ ਹੈ, ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ।
ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ B ਟੀਮ ਦੀ ਲੋੜ ਹੈ ਨਾ C ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਤਾਂ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ। ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜ੍ਹੀ ਬਹੁਤ ਉਹ ਸਿਰੇ ਨਹੀਂ ਚੜ੍ਹੀ, ਉਹਨਾਂ ਨੂੰ ਚੜ੍ਹਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜ੍ਹੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ 1-2 ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ, ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ। ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ 'ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ 'ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਇਹ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਨਾਲ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ 'ਤੇ ਸਹਿਮਤ ਹੈ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ। ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ 'ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਹੈ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ में ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀ ਆ
ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਣਵਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਨੇ NSA ਲਾਇਆ। ਪਰ ਗੱਲ ਇਹ ਹੈ ਕਿ ਦੇਖੋ ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਨੇ ਲਾਇਆ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ ਮੋਰਚਾ ਲਾਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ ਤਾਂ ਉਹਨਾਂ ਦੇ ਖਿਲਾਫ ਕੋਈ NSA ਨਹੀਂ ਲੱਗਿਆ। ਦੇਖੋ NSA ਤਾਂ ਤਦ ਲੱਗਿਆ ਜਾਂਦਾ ਹੈ ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ NSA ਕਿਸੇ ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ। ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ NSA ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ ਤੇ NSA ਟੋਕਤਾ ਸਰਕਾਰ ਨੇ। ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸ ਹਾਂ ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਪੰਜਾਬ ਸਰਕਾਰ ਦਾ ਤਾਂ ਪੂਰਾ ਹੈ। ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, BJP ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ TV ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ BJP ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। BJP ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ BJP। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਹੋ। ਸਿੱਖ ਧਰਮ ਵਾਸਤੇ ਵੀ UP ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ
उन्नी भी मांगा जो रह गई हैं थोड़ी बहुत वो सिरे नहीं चढ़ी, उन्होंने चढ़ाना चाहिए सानू। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। देखो, दो सवाल हैं जो तुसी पूछे हैं। पहला तो राम मंदिर का गल आपां कर लईए। राम मंदिर एक बहुत वड्डा मुद्दा सी भारतीय जनता पार्टी का। बई इहदे खिलाफ एक बहुत वड्डा संघर्ष लड़िया भारतीय जनता पार्टी ने और 22 तारीख नूं, जनवरी के 22 तारीख नूं वो मंदिर का उद्घाटन किया जा रहा और प्रधानमंत्री साहब आप करनगे। राम मंदिर ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ, ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ। ਇਹ ਗੱਲ ਤਾਂ ਪੱਕੀ ਆ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ ਵੋਟਿੰਗ ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ 'ਤੇ ਵੋਟਿੰਗ ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ ਤੇ ਇਸ ਕਰਕੇ ਇਹ ਮਾਹੌਲ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਿਹਾ। ਨਹੀਂ, ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ, ਆਪਾਂ ਕਹਿੰਦੇ ਉਹਨਾਂ ਨੂੰ, ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ। ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੀ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ, ਲੋਕਾਂ ਨੇ ਕੁਝ ਤਾਂ ਕਹਿਣਾ ਹੈ। ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ। ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ,
ਮੇਰੇ ਖਿਆਲ में किसी भी सूबे ਦੇ ਵਿੱਚ ਨਹੀਂ ਕੀਤੀ ਜਾਂਦੀ। ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਹਰ ਇੱਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਪਿਛਲੇ 10 ਸਾਲ ਜੋ ਉਪਰਾਲੇ ਪ੍ਰਧਾਨ ਮੰਤਰੀ ਸਾਹਿਬ ਨੇ ਚੱਕੇ ਆ, ਮੇਰੇ ਖਿਆਲ में ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਉਪਰਾਲੇ ਨਹੀਂ ਚੱਕੇ ਹੋਣੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਚੱਕੇ। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਤੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈ। ਬਿਲਕੁਲ ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ ਉੱਥੇ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਛ ਨਹੀਂ ਚੜ੍ਹਦਾ। ਇਹ ਹਕੀਕਤ। ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ BJP ਦੀ B ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ B ਟੀਮ ਆ ਜਾਂ A ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ B ਟੀਮ ਹੈ C ਟੀਮ ਹੈ ਜਾਂ A ਟੀਮ ਹੈ, ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ B ਟੀਮ ਦੀ ਲੋੜ ਹੈ ਨਾ C ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ, ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। UP ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ 1-2 ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ, ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ। ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ में ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਨਾਮ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ ਤੇ ਸਹਿਮਤ ਹੈ
ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ। ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ, ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਹੈ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ में ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀ ਆ, ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ, ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ, ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ, ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ, ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ, ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ, ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਣ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ, ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਹਨੇ NSA ਲਾਇਆ, ਪਰ ਗੱਲ ਇਹ ਹੈ ਕਿ ਦੇਖੋ, ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਹਨੇ ਲਾਇਆ ਹੈ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਹੈ, ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ। ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ, ਮੋਰਚਾ ਲਾਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ, ਤਾਂ ਉਹਨਾਂ ਦੇ ਖਿਲਾਫ ਕੋਈ NSA ਨਹੀਂ ਲੱਗਿਆ। ਦੇਖੋ, NSA ਤਾਂ ਤਦ ਲੱਗਿਆ ਜਾਂਦਾ ਹੈ, ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ, ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ 'ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ NSA ਕਿਸੇ 'ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ। ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ NSA ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ 'ਤੇ NSA ਠੋਕਤਾ ਸਰਕਾਰ ਨੇ। ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ, ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇਂ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ, ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹਾਂ, ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਕਹਿੰਦੇ ਸਰਕਾਰ ਦਾ ਤਾਂ ਪੂਰਾ ਹੈ, ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ
ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ ਬੀਜੇਪੀ ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ, ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਰੇ ਤੱਕ ਜੋ ਕਿਸਾਨਾਂ ਦੀ ਉਨੀ ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ, ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। देखो, दो सवाल हैं जो तुसी पूछे हैं। पहला तो राम मंदिर का गल आप कर लीए। राम मंदिर एक बहुत बड़ा मुद्दा सी भारतीय जनता पार्टी का। ये खिलाफ एक बहुत बड़ा संघर्ष लड़िया भारतीय जनता पार्टी ने और 22 तारीख नूं, जनवरी के 22 तारीख नूं वो मंदिर का उद्घाटन किया जा रहा और प्रधानमंत्री साहब आप करनगे। राम मंदिर ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ, ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ ਉਹਦੇ ਨਾਲ ਲੋਕ ਬਹੁਤ ਖੁਸ਼ ਹਾਂ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ, ਇਹ ਗੱਲ ਤਾਂ ਪੱਕੀ ਆ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ। ਤੇ ਇਸ ਕਰਕੇ ਇਹ ਮਾਹੌਲ ਹੈ, ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਤੇ ਕਿਉਂਕਿ ਉਹਨਾਂ ਨੂੰ
ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ, ਨਹੀਂ ਦੋਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ, ਆਪਾਂ ਕਹਿੰਦੇ ਉਹਨਾਂ ਨੂੰ, ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ, ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ, ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੇ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ ਲੋਕਾਂ ਨੇ ਕੁਝ ਤਾਂ ਕਹਿਣਾ ਹੈ, ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ। ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ, ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ, ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਪਿਛਲੇ 10 ਸਾਲ ਜੋ ਉਪਰਾਲੇ ਪ੍ਰਧਾਨ ਮੰਤਰੀ ਸਾਹਿਬ ਨੇ ਚੱਕੇ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਉਪਰਾਲੇ ਨਹੀਂ ਚੱਕੇ ਹੋਣੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਚੱਕੇ। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਤੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ, ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈਗਾ। ਬਿਲਕੁਲ ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ, ਉੱਥੇ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਝ ਨਹੀਂ ਚੜ੍ਹਦਾ। ਇਹ ਹਕੀਕਤ। ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਬੀਜੇਪੀ ਦੀ B ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ B ਟੀਮ ਆ ਜਾਂ A ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ B ਟੀਮ ਹੈ, C ਟੀਮ ਹੈ ਜਾਂ A ਟੀਮ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ B ਟੀਮ ਦੀ ਲੋੜ ਹੈ ਨਾ C ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ, ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ, ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ 1-2 ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ ਹੈ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ,
ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ, ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ, ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ, ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਮੇਂ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ ਤੇ ਸਹਿਮਤ ਹੈ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ, ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ, ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਹੈ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ में ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀ ਆ, ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ। ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ, ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ, ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ, ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ, ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਣਵਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ, ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਹਨੇ NSA ਲਾਇਆ। ਪਰ ਗੱਲ ਇਹ ਹੈ ਕਿ ਦੇਖੋ, ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਹਨੇ ਲਾਇਆ ਹੈ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ।
ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ ਐਨਐਸਏ ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ, ਮੋਰਚਾ ਲਾਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ ਤੇ ਉਹਨਾਂ ਦੇ ਖਿਲਾਫ ਕੋਈ ਐਨਐਸਏ ਨਹੀਂ ਲੱਗਿਆ। ਦੇਖੋ, ਐਨਐਸਏ ਤਾਂ ਤਦ ਲੱਗਿਆ ਜਾਂਦਾ ਹੈ ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ, ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ ਐਨਐਸਏ ਕਿਸੇ ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ। ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ ਐਨਐਸਏ ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ ਤੇ ਐਨਐਸਏ ਠੋਕਤਾ ਸਰਕਾਰ ਨੇ। ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ, ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹਾਂ, ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਪੰਜਾਬ ਸਰਕਾਰ ਦਾ ਤਾਂ ਪੂਰਾ ਹੈ। ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, ਬੀਜੇਪੀ ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ ਵੋਟਿੰਗ ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ ਵੋਟਿੰਗ ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਆ। ਸਿੱਖ ਧਰਮ ਵਾਸਤੇ ਵੀ ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਦੇਖੋ, ਦੋ ਸਵਾਲ ਹੈ ਜੋ ਤੁਸੀਂ ਪੁੱਛੇ ਹੈ। ਪਹਿਲਾਂ ਤਾਂ ਰਾਮ ਮੰਦਿਰ ਦਾ ਗੱਲ ਆਪਾਂ ਕਰ ਲਈਏ। ਰਾਮ ਮੰਦਿਰ ਇੱਕ ਬਹੁਤ ਵੱਡਾ ਮੁੱਦਾ ਸੀ ਭਾਰਤੀ ਜਨਤਾ ਪਾਰਟੀ ਦਾ। ਇਹਦੇ ਖਿਲਾਫ ਇੱਕ ਬਹੁਤ ਵੱਡਾ ਸੰਘਰਸ਼ ਲੜਿਆ ਭਾਰਤੀ ਜਨਤਾ ਪਾਰਟੀ ਨੇ ਔਰ 22 ਤਾਰੀਖ ਨੂੰ, ਜਨਵਰੀ ਦੇ 22 ਤਾਰੀਖ ਨੂੰ ਉਹ ਮੰਦਿਰ ਦਾ ਉਦਘਾਟਨ ਕੀਤਾ ਜਾ ਰਿਹਾ ਔਰ ਪ੍ਰਧਾਨ ਮੰਤਰੀ ਸਾਹਿਬ ਆਪ ਕਰਨਗੇ। ਰਾਮ ਮੰਦਿਰ ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ।
ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਇਹ ਗੱਲ ਤਾਂ ਪੱਕੀ ਆ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ ਵੋਟਿੰਗ ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ ਵੋਟਿੰਗ ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ। ਤੇ ਇਸ ਕਰਕੇ ਇਹ ਮਾਹੌਲ ਹੈ, ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ ਨਹੀਂ, ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ, ਆਪਾਂ ਕਹਿੰਦੇ ਉਹਨਾਂ ਨੂੰ, ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ। ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੇ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ ਲੋਕਾਂ ਨੇ ਕੁਝ ਤਾਂ ਕਹਿਣਾ ਹੈ, ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ। ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਪਿਛਲੇ 10 ਸਾਲ ਜੋ ਉਪਰਾਲੇ ਪ੍ਰਧਾਨ ਮੰਤਰੀ ਸਾਹਿਬ ਨੇ ਚੱਕੇ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਉਪਰਾਲੇ ਨਹੀਂ ਚੱਕੇ ਹੋਣੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਚੱਕੇ। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ, ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈਗਾ। ਬਿਲਕੁਲ ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ ਉੱਥੇ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਛ ਨਹੀਂ ਚੜ੍ਹਦਾ। ਇਹ ਹਕੀਕਤ। ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ BJP ਦੀ B ਟੀਮ ਆ,
ਕਦੇ ਚਰਚਾ ਹੋਈ ਹੈ ਬੈਠ ਕੇ ਵੀ ਬੀ ਟੀਮ ਆ ਜਾਂ ਏ ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ ਬੀ ਟੀਮ ਹੈ, ਸੀ ਟੀਮ ਹੈ ਜਾਂ ਏ ਟੀਮ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ ਬੀ ਟੀਮ ਦੀ ਲੋੜ ਹੈ ਨਾ ਸੀ ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ, ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਤਾਂ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ। ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ 1-2 ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ ਹੈ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ, ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ। ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ ਤੇ ਸਹਿਮਤ ਹਾਂ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ। ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ
ਮੇਰੇ ਖਿਆਲ ਵਿੱਚ ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਭਗਵੰਤ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀਆਂ ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਨਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਨੇ NSA ਲਾਇਆ। ਪਰ ਗੱਲ ਇਹ ਹੈ ਕਿ ਦੇਖੋ ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਨੇ ਲਾਇਆ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ ਮੋਰਚਾ ਲਾਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ ਤੇ ਉਹਨਾਂ ਦੇ ਖਿਲਾਫ ਕੋਈ NSA ਨਹੀਂ ਲੱਗਿਆ। ਦੇਖੋ NSA ਤਾਂ ਤਦ ਲੱਗਿਆ ਜਾਂਦਾ ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ NSA ਕਿਸੇ ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ NSA ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ ਤੇ NSA ਠੋਕਤਾ ਸਰਕਾਰ ਨੇ, ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇਂ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹੋਈਆਂ। ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਪੰਜਾਬ ਸਰਕਾਰ ਦਾ ਤਾਂ ਪੂਰਾ ਹੈ। ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਹਾਂ, ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, BJP ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ TV ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ। ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ BJP ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। BJP ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ BJP। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ, ਖਾਸ ਕਰਕੇ ਮੋਦੀ ਸਾਹਿਬ।
ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਆ। ਸਿੱਖ ਧਰਮ ਵਾਸਤੇ ਵੀ ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ ਉਨੀ ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ, ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਦੇਖੋ, ਦੋ ਸਵਾਲ ਹੈ ਜੋ ਤੁਸੀਂ ਪੁੱਛੇ ਹੈ। ਪਹਿਲਾਂ ਤਾਂ ਰਾਮ ਮੰਦਿਰ ਦਾ ਗੱਲ ਆਪਾਂ ਕਰ ਲਈਏ। ਰਾਮ ਮੰਦਿਰ ਇੱਕ ਬਹੁਤ ਵੱਡਾ ਮੁੱਦਾ ਸੀ ਭਾਰਤੀ ਜਨਤਾ ਪਾਰਟੀ ਦਾ। ਇਹਦੇ ਖਿਲਾਫ ਇੱਕ ਬਹੁਤ ਵੱਡਾ ਸੰਘਰਸ਼ ਲੜਿਆ ਭਾਰਤੀ ਜਨਤਾ ਪਾਰਟੀ ਨੇ ਔਰ 22 ਤਾਰੀਖ ਨੂੰ, ਜਨਵਰੀ ਦੇ 22 ਤਾਰੀਖ ਨੂੰ ਉਹ ਮੰਦਿਰ ਦਾ ਉਦਘਾਟਨ ਕੀਤਾ ਜਾ ਰਿਹਾ ਔਰ ਪ੍ਰਧਾਨ ਮੰਤਰੀ ਸਾਹਿਬ ਆਪ ਕਰਨਗੇ। ਰਾਮ ਮੰਦਿਰ ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ, ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ। ਇਹ ਗੱਲ ਤਾਂ ਪੱਕੀ ਆ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ ਵੋਟਿੰਗ ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ ਵੋਟਿੰਗ ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ। ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ ਤੇ ਇਸ ਕਰਕੇ ਇਹ ਮਾਹੌਲ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਹੈ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ ਨਹੀਂ। ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ, ਆਪਾਂ ਕਹਿੰਦੇ ਉਹਨਾਂ ਨੂੰ, ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ, ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰ ਦੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ। ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ, ਉਹ ਜੋ
ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੇ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ लोगों ने कुछ तो कहना है, लोगों ने तो परमात्मा ने नहीं बख्शा, भारतीय जनता पार्टी तो एक छोटी पार्टी है, तो इस करके लोगों ने तो कुछ तो कहना ही है। जो कोई होर मुद्दा नहीं मिलता तो उन्होंने धर्म की गल करनी है। जिन्ना पंजाब दे विच धर्म की राजनीति की जाती है, मेरे ख्याल में किसी भी सूबे दे विच नहीं की जाती, तो इस करके यह गल गलत है। भारतीय जनता पार्टी खास करके मोदी साहब हर एक धर्म वास्ते जो भी कर सकते हो करते हैं। सिख धर्म वास्ते भी पिछले 10 साल जो उपराले प्रधानमंत्री साहब ने चक्के हैं, मेरे ख्याल में हिंदुस्तान के इतिहास के विच किसी भी प्रधानमंत्री ने या पंजाब के मुख्यमंत्री ने वो उपराले नहीं चक्के होने जो प्रधानमंत्री मोदी साहब ने चक्के। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ ਪੀਐਮ ਸਾਹਿਬ ਨੇ ਉਠਾਏ ਨੇ ਤੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈ। बिल्कुल ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ ਉੱਥੇ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਛ ਨਹੀਂ ਚੜਦਾ। ਇਹ ਹਕੀਕਤ ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਬੀਜੇਪੀ ਦੀ ਬੀ ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ ਬੀ ਟੀਮ ਆ ਜਾਂ ਏ ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ ਬੀ ਟੀਮ ਹੈ, ਸੀ ਟੀਮ ਹੈ ਜਾਂ ਏ ਟੀਮ ਹੈ, ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ ਬੀ ਟੀਮ ਦੀ ਲੋੜ ਹੈ ਨਾ ਸੀ ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ, ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ ਇੱਕ ਦੋ ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ, ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ। ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ 'ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ 'ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਨੇ
ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਇਹ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ, ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਮੇਂ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਨਾਲ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ ਤੇ ਸਹਿਮਤ ਹਾਂ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ, ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ, ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ में ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀ ਆ, ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ। ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ, ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ, ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ, ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ, ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਣਵਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ, ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਹਨੇ NSA ਲਾਇਆ। ਪਰ ਗੱਲ ਇਹ ਹੈ ਕਿ ਦੇਖੋ, ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਹਨੇ ਲਾਇਆ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਜਾਂ NIA ਦੱਸ ਸਕਦੇ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ। ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ, ਮੋਰਚਾ ਲਾਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ, ਤਾਂ ਉਹਨਾਂ ਦੇ ਖਿਲਾਫ ਕੋਈ NSA ਨਹੀਂ ਲੱਗਿਆ। ਦੇਖੋ, NSA ਤਾਂ ਤਦ ਲੱਗਿਆ ਜਾਂਦਾ ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ, ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ 'ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ NSA ਕਿਸੇ 'ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ। ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ NSA ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ 'ਤੇ NSA ਠੋਕਤਾ ਸਰਕਾਰ ਨੇ। ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ, ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇਂ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ।
ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹੋਈਆਂ। ਹਾਂ, ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਵਾ ਹੈ ਸਰਕਾਰ ਦਾ? ਮੀਡੀਆ ਪੰਜਾਬ ਕਹਿੰਦੇ ਸਰਕਾਰ ਦਾ ਤਾਂ ਪੂਰਾ ਹੈ। ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, ਬੀਜੇਪੀ ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਹੋ, ਸਿੱਖ ਧਰਮ ਵਾਸਤੇ ਵੀ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਰੇ ਤੱਕ ਜੋ ਕਿਸਾਨਾਂ ਦੀ ਉਨੀ ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ, ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। देखो, दो सवाल हैं जो तुसी पूछे हैं। पहला तो राम मंदिर का गल आपां कर लीए। राम मंदिर एक बहुत बड़ा मुद्दा सी भारतीय जनता पार्टी का। बई इहदे खिलाफ एक बहुत बड़ा संघर्ष लड़िया भारतीय जनता पार्टी ने और 22 तारीख नूं, जनवरी के 22 तारीख नूं वो मंदिर का उद्घाटन किया जा रहा और प्रधानमंत्री साहब आप करनगे। राम मंदिर ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ, ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਇਹ ਗੱਲ ਤਾਂ ਪੱਕੀ ਆ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ। ਤੇ ਇਸ ਕਰਕੇ ਇਹ ਮਾਹੌਲ ਹੈ
ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਹੈ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੈ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ ਨਹੀਂ, ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ, ਆਪਾਂ ਕਹਿੰਦੇ ਉਹਨਾਂ ਨੂੰ, ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ, ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੀ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ ਲੋਕਾਂ ਨੇ ਕੁਝ ਤਾਂ ਕਹਿਣਾ ਹੈ, ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ, ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਪਿਛਲੇ 10 ਸਾਲ ਜੋ ਉਪਰਾਲੇ ਪ੍ਰਧਾਨ ਮੰਤਰੀ ਸਾਹਿਬ ਨੇ ਚੱਕੇ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਉਪਰਾਲੇ ਨਹੀਂ ਚੱਕੇ ਹੋਣੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਚੱਕੇ। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਤੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ, ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈ। ਬਿਲਕੁਲ ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ ਉੱਥੇ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਛ ਨਹੀਂ ਚੜ੍ਹਦਾ। ਇਹ ਹਕੀਕਤ। ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਬੀਜੇਪੀ ਦੀ B ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ B ਟੀਮ ਆ ਜਾਂ A ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ B ਟੀਮ ਹੈ, C ਟੀਮ ਹੈ ਜਾਂ A ਟੀਮ ਹੈ, ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ B ਟੀਮ ਦੀ ਲੋੜ ਹੈ ਨਾ C ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ, ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ, ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ
ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ ਇੱਕ ਦੋ ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ, ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ, ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ। ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ, ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਇਹ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਮੇਂ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਨਾਮ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ ਤੇ ਸਹਿਮਤ ਹਾਂ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ। ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ, ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਹੈ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ में ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀ ਆ, ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ। ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ, ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ, ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ, ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ, ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ।
ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਣਵਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ, ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਨੇ NSA ਲਾਇਆ, ਪਰ ਗੱਲ ਇਹ ਹੈ ਕਿ ਦੇਖੋ ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਨੇ ਲਾਇਆ ਹੈ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਹੈ, ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ, ਮੋਰਚਾ ਲਾਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ ਤੇ ਉਹਨਾਂ ਦੇ ਖਿਲਾਫ ਕੋਈ NSA ਨਹੀਂ ਲੱਗਿਆ। ਦੇਖੋ, NSA ਤਾਂ ਤਦ ਲੱਗਿਆ ਜਾਂਦਾ ਹੈ ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ, ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ NSA ਕਿਸੇ ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ, ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ NSA ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ ਤੇ NSA ਟੋਕਤਾ ਸਰਕਾਰ ਨੇ, ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ, ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹਾਂ, ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਪੰਜਾਬ ਕਹਿੰਦੇ ਸਰਕਾਰ ਦਾ ਤਾਂ ਪੂਰਾ ਹੈ। ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, BJP ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ TV ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ, ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ BJP ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। BJP ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ BJP। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ UP ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਰੇ ਤੱਕ ਜੋ ਕਿਸਾਨਾਂ ਦੀ ਉਨੀ ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਸ TV ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ BJP ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ।
देखो, दो सवाल हैं जो तुसी पूछे हैं। पहला तो राम मंदिर का गल आप कर लीए। राम मंदिर एक बहुत बड़ा मुद्दा सी भारतीय जनता पार्टी का। बई ਇਹਦੇ खिलाफ एक बहुत बड़ा संघर्ष लड़िया भारतीय जनता पार्टी ने और 22 तारीख ਨੂੰ जनवरी के 22 तारीख ਨੂੰ ਉਹ ਮੰਦਿਰ ਦਾ ਉਦਘਾਟਨ ਕੀਤਾ ਜਾ ਰਿਹਾ ਔਰ ਪ੍ਰਧਾਨ ਸਾਹਿਬ ਆਪ ਕਰਨਗੇ। ਰਾਮ ਮੰਦਿਰ ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਇਹ ਗੱਲ ਤਾਂ ਪੱਕੀ ਹੈ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ ਵੋਟਿੰਗ ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ ਵੋਟਿੰਗ ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ ਤੇ ਇਸ ਕਰਕੇ ਇਹ ਮਾਹੌਲ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਿਹਾ। ਨਹੀਂ, ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ ਆਪਾਂ ਕਹਿੰਦੇ ਉਹਨਾਂ ਨੂੰ ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੇ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ, ਲੋਕਾਂ ਨੇ ਕੁਝ ਤਾਂ ਕਹਿਣਾ ਹੈ। ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ। ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਆ। ਸਿੱਖ ਧਰਮ ਵਾਸਤੇ ਵੀ ਪਿਛਲੇ 10 ਸਾਲ ਜੋ ਉਪਰਾਲੇ ਪ੍ਰਧਾਨ ਮੰਤਰੀ ਸਾਹਿਬ ਨੇ ਚੱਕੇ ਆ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਉਪਰਾਲੇ ਨਹੀਂ ਚੱਕੇ ਹੋਣੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਚੱਕੇ। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਤੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ, ਪੂਰਾ ਤਾਮਝਾਮ ਉੱਥੇ
ਸਥਾਪਿਤ ਹੁੰਦਾ ਹੈਗਾ। ਬਿਲਕੁਲ, ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ ਉੱਥੇ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਛ ਨਹੀਂ ਚੜ੍ਹਦਾ। ਇਹ ਹਕੀਕਤ। ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਬੀਜੇਪੀ ਦੀ ਬੀ ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ ਬੀ ਟੀਮ ਆ ਜਾਂ ਏ ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ ਬੀ ਟੀਮ ਹੈ, ਸੀ ਟੀਮ ਹੈ ਜਾਂ ਏ ਟੀਮ ਹੈ, ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ ਬੀ ਟੀਮ ਦੀ ਲੋੜ ਹੈ ਨਾ ਸੀ ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ, ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ, ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ, ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜ੍ਹੀ ਬਹੁਤ ਉਹ ਸਿਰੇ ਨਹੀਂ ਚੜ੍ਹੀ, ਉਹਨਾਂ ਨੂੰ ਚੜ੍ਹਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜ੍ਹੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ 1-2 ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ, ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ, ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ, ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ। ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ, ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਮੇਂ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ ਤੇ ਸਹਿਮਤ ਹਾਂ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ। ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ, ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ।
ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਹੈ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੱਖਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ में ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀ ਆ, ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ, ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ, ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ, ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਣ ਵਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਹਨੇ NSA ਲਾਇਆ। ਪਰ ਗੱਲ ਇਹ ਹੈ ਕਿ ਦੇਖੋ ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਹਨੇ ਲਾਇਆ ਹੈ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ ਮੋਰਚਾ ਲਾਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ ਤੇ ਉਹਨਾਂ ਦੇ ਖਿਲਾਫ ਕੋਈ NSA ਨਹੀਂ ਲੱਗਿਆ। ਦੇਖੋ NSA ਤਾਂ ਤਦ ਲੱਗਿਆ ਜਾਂਦਾ ਹੈ, ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ, ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ 'ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ NSA ਕਿਸੇ 'ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ। ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ NSA ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ 'ਤੇ NSA ਠੋਕਤਾ ਸਰਕਾਰ ਨੇ। ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ, ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹਾਂ, ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਕਹਿੰਦੇ ਸਰਕਾਰ ਦਾ ਤਾਂ ਪੂਰਾ ਹੈ, ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦਾ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, BJP ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ TV ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ, ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ। ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ
ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਹੈ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ ਉਨੀ ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ, ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਦੇਖੋ, ਦੋ ਸਵਾਲ ਹੈ ਜੋ ਤੁਸੀਂ ਪੁੱਛੇ ਹੈ। ਪਹਿਲਾਂ ਤਾਂ ਰਾਮ ਮੰਦਿਰ ਦਾ ਗੱਲ ਆਪਾਂ ਕਰ ਲਈਏ। ਰਾਮ ਮੰਦਿਰ ਇੱਕ ਬਹੁਤ ਵੱਡਾ ਮੁੱਦਾ ਸੀ ਭਾਰਤੀ ਜਨਤਾ ਪਾਰਟੀ ਦਾ। ਇਹਦੇ ਖਿਲਾਫ ਇੱਕ ਬਹੁਤ ਵੱਡਾ ਸੰਘਰਸ਼ ਲੜਿਆ ਭਾਰਤੀ ਜਨਤਾ ਪਾਰਟੀ ਨੇ ਔਰ 22 ਤਾਰੀਖ ਨੂੰ, ਜਨਵਰੀ ਦੇ 22 ਤਾਰੀਖ ਨੂੰ ਉਹ ਮੰਦਿਰ ਦਾ ਉਦਘਾਟਨ ਕੀਤਾ ਜਾ ਰਿਹਾ ਔਰ ਪ੍ਰਧਾਨ ਮੰਤਰੀ ਸਾਹਿਬ ਆਪ ਕਰਨਗੇ। ਰਾਮ ਮੰਦਿਰ ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ, ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ, ਉਹਦੇ ਨਾਲ ਲੋਕ ਬਹੁਤ ਖੁਸ਼ ਹਨ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਇਹ ਗੱਲ ਤਾਂ ਪੱਕੀ ਹੈ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ ਵੋਟਿੰਗ ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ ਵੋਟਿੰਗ ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ। ਤੇ ਇਸ ਕਰਕੇ ਇਹ ਮਾਹੌਲ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਹੈ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ, ਆਪਾਂ ਕਹਿੰਦੇ ਉਹਨਾਂ ਨੂੰ, ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ, ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ
कि प्रधानमंत्री या मोदी साहब ने या अपने भारतीय जनता पार्टी केंद्र की सरकार ने लोगों वास्ते की सहूलतां कड्ढियां और लोग ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ। ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ ਉਹ ਜੋ प्रचार करते होने मैनू नहीं ऐसी कोई गल कभी महसूस हुई है कि ये पार्टी किसी एक धर्म के खिलाफ। बीजेपी धर्म की राजनीति कर रही है, ये भी ਜਿਹੜੀਆਂ कि विरोधी पार्टियां गल्लां करदियां नज़र आउंदियां ने, कहंदे धर्म की राजनीति बड़ी जोर शोर नाल करदी है बीजेपी। ये तो देखो लोगों ने कुछ तो कहना है, लोगों ने तो परमात्मा ने नहीं बख्शिया, भारतीय जनता पार्टी तो एक छोटी पार्टी है, तो इस करके लोगों ने तो कुछ तो कहना ही है। जो कोई होर मुद्दा नहीं मिलता तो उन्होंने धर्म की गल करनी है। जिन्हें पंजाब दे विच धर्म की राजनीति की जाती है, मेरे ख्याल में किसी भी सूबे दे विच नहीं की जाती, तो इस करके यह गल गलत है। भारतीय जनता पार्टी खास करके मोदी साहब हर एक धर्म वास्ते जो भी कर सकते हो करते हैं। सिख धर्म वास्ते भी पिछले 10 साल जो उपराले प्रधानमंत्री साहब ने चक्के हैं, मेरे ख्याल में हिंदुस्तान के इतिहास के विच किसी भी प्रधानमंत्री ने या पंजाब के मुख्यमंत्री ने वो उपराले नहीं चक्के होने जो प्रधानमंत्री मोदी साहब ने चक्के। तुसी भी कहा कि हिंदुस्तान के इतिहास के विच अज तक कोई भी मुद्दे नहीं उठाए गए होने जो PM साहब ने उठाए ने सिखां वास्ते। दूसरे पासे पंजाब के मुख्य मंत्री भी कह रहे हैं कि पिछले 70-75 सालों तो धर्म की राजनीति हो रही सी, असीं पहली बार करते हैं, जिहड़ा भी काम करते हैं उन्होंने पूरा मीडिया पूरा तामझाम उत्थे स्थापित होंदा है। बिल्कुल ये भगवंत मान साहब बिल्कुल सही गल कह रहे हैं कि जब भी कोई काम दी ऐलान वो करते हैं उत्थे सोशल मीडिया प्रिंट मीडिया ते सारा मीडिया मौजूद होंदा, पर वो काम सिरे नहीं चढ़ता, उसके बाद मीडिया नहीं आती। भगवंत मान साहब और आम आदमी पार्टी सरकार नू ऐलान करने बड़ी चंगी तरह आते हैं, उहदा पूरी एडवरटाइजमेंट होंदी है, हल्लाशारी नाल उहदा ऐलान होंदा है, पर सिरे कुछ नहीं चढ़ता। यह हकीकत। ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ BJP ਦੀ B ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ B ਟੀਮ ਆ ਜਾਂ A ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ B ਟੀਮ ਹੈ C ਟੀਮ ਹੈ ਜਾਂ A ਟੀਮ ਹੈ, ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ कि सानू ना B टीम की लोड़ है ना C टीम की लोड़ है। लोगों ने प्रधानमंत्री साहब के चेहरे ते प्रधानमंत्री साहब के जो काम है उन्होंने देख के वोटा पानी है। ये कोई दो कोई किंतु परंतु नहीं है। 2024 आ रहा, किसान फिर दिल्ली वाल नूं कूच कर नूं तैयार बैठे ने, कहते 13 फरवरी नूं दिल्ली जाना। जिहड़ियां रह गईयां मंगां ने वो मनवाउणियां ने। यूपी दे विच जो कांड होया, किसानां दे उपर जीप चढ़ा दित्ती गई, किसानां नूं दरड़ के मार दित्ता गया, उन्हां दीयां भी काफ़ी चर्चावां रहिंदियां ने। देखो मैनू इस गल का अफसोस है कि यह गल हाले तक जो किसानों की 19 भी मांगा जो रह गई हैं थोड़ी बहुत वो सिरे नहीं चढ़ी, उन्होंने चढ़ाना चाहिए सानू। और पर मैनू उम्मीद है कि ये जो दोबारा इन्होंने दिल्ली जाने की जो ऐलान किया है सिरे नहीं चढ़ेगी, कहीं ना कहीं इनू पहले ही आप इनू ठीक कर देना चाहिए, क्योंकि जो 1-2 मांगा रह गई हैं वो जरूर पूरी होनी चाहिए है। और मैनू उम्मीद है कि भारत सरकार भारतीय जनता पार्टी की चीज़ नूं सिरे चढ़ाएगी। किसान गलों दे विच रस्से पा रहे ने, फाहे लै रहे ने, खुदकुशियां कर रहे ने, मजदूर भुखे मर रहे ने। कहंदे ऊँ साडा हिंदुस्तान जिहड़ा महान आ देश आ जिहड़ा इस दे विच हर एक रोटी खा के सौंदा। देखो गल ये है कि किस नज़रिए नाल इनू देखा जाता है। अज जो पंजाब का किसान रुलिया ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ, ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ, ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, मैं उन्होंने नाल सहमत है कि पंजाब की सियासी पार्टियां ने, कांग्रेस ते अकाली दल ने खास करके पंजाब के किसानों को मारिया कुचलिया।
ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ ਤੇ ਸਹਿਮਤ ਹਾਂ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ। ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ, ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਹੈ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ ਵਿੱਚ ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀ ਆ, ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ। ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ, ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ, ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ, ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ, ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਨਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ, ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਹਨੇ NSA ਲਾਇਆ। ਪਰ ਗੱਲ ਇਹ ਹੈ ਕਿ ਦੇਖੋ, ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਹਨੇ ਲਾਇਆ ਹੈ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ। ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ, ਮੋਰਚਾ ਲਾਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ ਤੇ ਉਹਨਾਂ ਦੇ ਖਿਲਾਫ ਕੋਈ NSA ਨਹੀਂ ਲੱਗਿਆ। ਦੇਖੋ, NSA ਤਾਂ ਤਦ ਲੱਗਿਆ ਜਾਂਦਾ ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ, ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ 'ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ NSA ਕਿਸੇ 'ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ। ਤੇ ਇਸ ਕਰਕੇ ਕहीं ਨਾ ਕहीं
ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ ਐਨਐਸਏ ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ ਤੇ ਐਨਐਸਏ ਠੋਕਤਾ ਸਰਕਾਰ ਨੇ, ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ, ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹਾਂ, ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਪੰਜਾਬ ਸਰਕਾਰ ਦਾ ਤਾਂ ਪੂਰਾ ਹੈ। ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, ਬੀਜੇਪੀ ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ, ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਆ, ਸਿੱਖ ਧਰਮ ਵਾਸਤੇ ਵੀ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ, ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ, ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ, ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। देखो, दो सवाल हैं जो तुसी पूछे हैं। पहला तो राम मंदिर का गल आपां कर लीए। राम मंदिर एक बहुत बड़ा मुद्दा सी भारतीय जनता पार्टी का, बे इहदे खिलाफ एक बहुत बड़ा संघर्ष लड़िया भारतीय जनता पार्टी ने, और 22 तारीख नूं, जनवरी के 22 तारीख नूं वो मंदिर का उद्घाटन किया जा रहा और प्रधानमंत्री साहब आप करनगे। राम मंदिर ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ, ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ, ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਆ, ਉਹਦੇ ਨਾਲ ਲੋਕ ਬਹੁਤ ਖੁਸ਼ ਆ, ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਇਹ ਗੱਲ ਤਾਂ ਪੱਕੀ ਆ।
ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ ਵੋਟਿੰਗ ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ ਵੋਟਿੰਗ ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ, ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ, ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ, ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ। ਤੇ ਇਸ ਕਰਕੇ ਇਹ ਮਾਹੌਲ ਹੈ, ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਹੈ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ, ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ ਨਹੀਂ, ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ ਆਪਾਂ ਕਹਿੰਦੇ ਉਹਨਾਂ ਨੂੰ ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ, ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੀ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ ਲੋਕਾਂ ਨੇ ਕੁਝ ਤਾਂ ਕਹਿਣਾ ਹੈ, ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ, ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ, ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ, ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਪਿਛਲੇ 10 ਸਾਲ ਜੋ ਉਪਰਾਲੇ ਪ੍ਰਧਾਨ ਮੰਤਰੀ ਸਾਹਿਬ ਨੇ ਚੱਕੇ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਉਪਰਾਲੇ ਨਹੀਂ ਚੱਕੇ ਹੋਣੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਚੱਕੇ। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਤੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ, ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ, ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈਗਾ। ਬਿਲਕੁਲ ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ ਉੱਥੇ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਛ ਨਹੀਂ ਚੜ੍ਹਦਾ। ਇਹ ਹਕੀਕਤ। ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਬੀਜੇਪੀ ਦੀ B ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ B ਟੀਮ ਆ ਜਾਂ A ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ B ਟੀਮ ਹੈ, C ਟੀਮ ਹੈ ਜਾਂ A ਟੀਮ ਹੈ, ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ B ਟੀਮ ਦੀ ਲੋੜ ਹੈ ਨਾ C ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਕੋਈ ਇਸ ਵਿੱਚ ਕੋਈ
ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ, ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19-20 ਮੰਗਾਂ ਜੋ ਰਹਿ ਗਈਆਂ ਥੋੜ੍ਹੀ ਬਹੁਤ ਉਹ ਸਿਰੇ ਨਹੀਂ ਚੜ੍ਹੀ, ਉਹਨਾਂ ਨੂੰ ਚੜ੍ਹਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜ੍ਹੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ 1-2 ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ, ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ। ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ 'ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ 'ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਇਹ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਮੇਂ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਨਾਲ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ 'ਤੇ ਸਹਿਮਤ ਹਾਂ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ। ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ 'ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ में ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀਆਂ, ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ,
ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ ਇੱਕ ਸਵਾਲ ਹੋਰ, ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਣਵਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਨੇ NSA ਲਾਇਆ। ਪਰ ਗੱਲ ਇਹ ਹੈ ਕਿ ਦੇਖੋ ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਨੇ ਲਾਇਆ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਹੈ, ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ ਮੋਰਚਾ ਲਾਣਾ ਬੰਦੀ ਸਿੱਖਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ ਤਾਂ ਉਹਨਾਂ ਦੇ ਖਿਲਾਫ ਕੋਈ NSA ਨਹੀਂ ਲੱਗਿਆ। ਦੇਖੋ NSA ਤਾਂ ਤਦ ਲੱਗਿਆ ਜਾਂਦਾ ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ NSA ਕਿਸੇ ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ। ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ NSA ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ ਤੇ NSA ਟੋਕਤਾ ਸਰਕਾਰ ਨੇ। ਤੇ ਇਹਦੀ ਛਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹਾਂ ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਪੰਜਾਬ ਸਰਕਾਰ ਦਾ ਤਾਂ ਪੂਰਾ ਹੈ। ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, BJP ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ TV ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ BJP ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। BJP ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ BJP। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਹੋ, ਸਿੱਖ ਧਰਮ ਵਾਸਤੇ ਵੀ। UP ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ ਉਨੀ ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ।
ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। देखो, दो सवाल हैं जो तुसी पूछे हैं। पहला तो राम मंदिर का गल आपां कर लीए। राम मंदिर एक बहुत बड़ा मुद्दा सी भारतीय जनता पार्टी का। बई इहदे खिलाफ एक बहुत बड़ा संघर्ष लड़िया भारतीय जनता पार्टी ने और 22 तारीख नूं, जनवरी के 22 तारीख नूं वो मंदिर का उद्घाटन किया जा रहा और प्रधानमंत्री साहब आप करनगे। राम मंदिर ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ, ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ। ਇਹ ਗੱਲ ਤਾਂ ਪੱਕੀ ਆ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ। ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ ਵੋਟਿੰਗ ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ 'ਤੇ ਵੋਟਿੰਗ ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ। ਤੇ ਇਸ ਕਰਕੇ ਇਹ ਮਾਹੌਲ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਹੈ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ। ਨਹੀਂ, ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ, ਆਪਾਂ ਕਹਿੰਦੇ ਉਹਨਾਂ ਨੂੰ, ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ, ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ। ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੀ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ, ਲੋਕਾਂ ਨੇ ਕੁਝ ਤਾਂ ਕਹਿਣਾ ਹੈ। ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ। ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ
ਹਰ ਇੱਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਪਿਛਲੇ 10 ਸਾਲ ਜੋ ਉਪਰਾਲੇ ਪ੍ਰਧਾਨ ਮੰਤਰੀ ਸਾਹਿਬ ਨੇ ਚੱਕੇ ਆ, ਮੇਰੇ ਖਿਆਲ में ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਉਪਰਾਲੇ ਨਹੀਂ ਚੱਕੇ ਹੋਣੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਚੱਕੇ। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਤੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ, ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈ। ਬਿਲਕੁਲ, ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ ਉੱਥੇ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਛ ਨਹੀਂ ਚੜ੍ਹਦਾ। ਇਹ ਹਕੀਕਤ। ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ BJP ਦੀ B ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ B ਟੀਮ ਆ ਜਾਂ A ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ B ਟੀਮ ਹੈ, C ਟੀਮ ਹੈ ਜਾਂ A ਟੀਮ ਹੈ, ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ B ਟੀਮ ਦੀ ਲੋੜ ਹੈ ਨਾ C ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ, ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ, ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। UP ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ, ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ 1-2 ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ, ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ, ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ, ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ। ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਇਹ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਨਾਲ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ ਤੇ ਸਹਿਮਤ ਹਾਂ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ,
ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ, ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਹੈ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ में ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ, ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀ ਆ ਉਹ ਲੋਕਾਂ ਨੂੰ, ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ, ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ, ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ ਇੱਕ ਸਵਾਲ ਹੋਰ, ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਣਵਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਨੇ NSA ਲਾਇਆ, ਪਰ ਗੱਲ ਇਹ ਹੈ ਕਿ ਦੇਖੋ ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਕਿ ਇਹ ਕਿਨੇ ਲਾਇਆ ਹੈ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ, ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ ਮੋਰਚਾ ਲਾਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ, ਤੇ ਉਹਨਾਂ ਦੇ ਖਿਲਾਫ ਕੋਈ NSA ਨਹੀਂ ਲੱਗਿਆ। ਦੇਖੋ NSA ਤਾਂ ਤਦ ਲੱਗਿਆ ਜਾਂਦਾ ਹੈ, ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ NSA ਕਿਸੇ ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ, ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ NSA ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ ਤੇ NSA ਟੋਕਤਾ ਸਰਕਾਰ ਨੇ, ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇਂ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ, ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹਾਂ, ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਕਹਿੰਦੇ ਸਰਕਾਰ ਦਾ ਤਾਂ ਪੂਰਾ ਹੈ, ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, BJP ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ TV ਦੇ ਨਾਲ। ਖੰਨਾ ਸਾਹਿਬ
ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ BJP ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਇਹ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ। BJP ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ BJP। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰ ਇੱਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਰੇ ਤੱਕ ਜੋ ਕਿਸਾਨਾਂ ਦੀ ਉਨੀ ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਜ਼ TV ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ BJP ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। देखो, दो सवाल हैं जो तुसी पूछे हैं। पहला तो राम मंदिर का गल आप कर लीए। राम मंदिर एक बहुत बड़ा मुद्दा सी भारतीय जनता पार्टी का। बई इहदे खिलाफ एक बहुत बड़ा संघर्ष लड़िया भारतीय जनता पार्टी ने और 22 तारीख नूं, जनवरी के 22 तारीख नूं वो मंदिर का उद्घाटन किया जा रहा और प्रधानमंत्री साहब आप करनगे। राम मंदिर ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਇਹ ਗੱਲ ਤਾਂ ਪੱਕੀ ਆ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ ਤੇ ਇਸ ਕਰਕੇ ਇਹ ਮਾਹੌਲ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ BJP ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ
ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ, ਆਪਾਂ ਕਹਿੰਦੇ ਉਹਨਾਂ ਨੂੰ, ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ, ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ। ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ, ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੇ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ, ਲੋਕਾਂ ਨੇ ਕੁਝ ਤਾਂ ਕਹਿਣਾ ਹੈ। ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ, ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ, ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ, ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਪਿਛਲੇ 10 ਸਾਲ ਜੋ ਉਪਰਾਲੇ ਪ੍ਰਧਾਨ ਮੰਤਰੀ ਸਾਹਿਬ ਨੇ ਚੱਕੇ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਉਪਰਾਲੇ ਨਹੀਂ ਚੱਕੇ ਹੋਣੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਚੱਕੇ। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਤੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ, ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈਗਾ। ਬਿਲਕੁਲ, ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ, ਉੱਥੇ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਝ ਨਹੀਂ ਚੜ੍ਹਦਾ। ਇਹ ਹਕੀਕਤ। ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਬੀਜੇਪੀ ਦੀ B ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ B ਟੀਮ ਆ ਜਾਂ A ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ B ਟੀਮ ਹੈ, C ਟੀਮ ਹੈ ਜਾਂ A ਟੀਮ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ B ਟੀਮ ਦੀ ਲੋੜ ਹੈ ਨਾ C ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ, ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ, ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ, ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜ੍ਹੀ ਬਹੁਤ ਉਹ ਸਿਰੇ ਨਹੀਂ ਚੜ੍ਹੀ, ਉਹਨਾਂ ਨੂੰ ਚੜ੍ਹਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜ੍ਹੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ 1-2 ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ, ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ, ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ।
ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ, ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਇਹ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਮੇਂ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਨਾਲ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ ਤੇ ਸਹਿਮਤ ਹਾਂ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ, ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ, ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਹੈ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ में ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀ ਆ, ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ। ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ, ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ, ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ, ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ, ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਣ ਵਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ, ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਹਨੇ NSA ਲਾਇਆ। ਪਰ ਗੱਲ ਇਹ ਹੈ ਕਿ ਦੇਖੋ, ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਹਨੇ ਲਾਇਆ ਹੈ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ। ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ।
ਦੇਖੋ ਮੋਰਚਾ ਲਾਣਾ ਬੰਦੀ ਸਿੱਖਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ ਤਾਂ ਉਹਨਾਂ ਦੇ ਖਿਲਾਫ ਕੋਈ ਐਨਐਸਏ ਨਹੀਂ ਲੱਗਿਆ। ਦੇਖੋ ਐਨਐਸਏ ਤਾਂ ਤਦ ਲੱਗਿਆ ਜਾਂਦਾ ਹੈ ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ ਐਨਐਸਏ ਕਿਸੇ ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ। ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ ਐਨਐਸਏ ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ ਤੇ ਐਨਐਸਏ ਠੋਕਤਾ ਸਰਕਾਰ ਨੇ। ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹਾਂ, ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਪੰਜਾਬ ਸਰਕਾਰ ਦਾ ਤਾਂ ਪੂਰਾ ਹੈ। ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦਾ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, ਬੀਜੇਪੀ ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ ਵੋਟਿੰਗ ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ ਵੋਟਿੰਗ ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ। ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਆ। ਸਿੱਖ ਧਰਮ ਵਾਸਤੇ ਵੀ ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ ਉਨੀ ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। देखो, दो सवाल हैं जो तुसी पूछे हैं। पहला तो राम मंदिर का गल आप कर लीए। राम मंदिर एक बहुत बड़ा मुद्दा सी भारतीय जनता पार्टी का। ये खिलाफ एक बहुत बड़ा संघर्ष लड़िया भारतीय जनता पार्टी ने और 22 तारीख नूं, जनवरी के 22 तारीख नूं वो मंदिर का उद्घाटन किया जा रहा और प्रधानमंत्री साहब आप करनगे। राम मंदिर ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ, ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ
कि जो मोदी साहब ने जो सरकार पिछले 10 साल चलाई है ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਇਹ ਗੱਲ ਤਾਂ ਪੱਕੀ ਆ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ ਵੋਟਿੰਗ ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਤੇ ਵੋਟਿੰਗ ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ ਤੇ ਇਸ ਕਰਕੇ ਇਹ ਮਾਹੌਲ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ ਨਹੀਂ, ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ ਆਪਾਂ ਕਹਿੰਦੇ ਉਹਨਾਂ ਨੂੰ ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ। ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੇ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ ਲੋਕਾਂ ਨੇ ਕੁਝ ਤਾਂ ਕਹਿਣਾ ਹੈ, ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ। ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਪਿਛਲੇ 10 ਸਾਲ ਜੋ ਉਪਰਾਲੇ ਪ੍ਰਧਾਨ ਮੰਤਰੀ ਸਾਹਿਬ ਨੇ ਚੱਕੇ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਉਪਰਾਲੇ ਨਹੀਂ ਚੱਕੇ ਹੋਣੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਚੱਕੇ। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਤੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ, ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈਗਾ। ਬਿਲਕੁਲ ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ ਉੱਥੇ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਛ ਨਹੀਂ ਚੜ੍ਹਦਾ। ਇਹ ਹਕੀਕਤ। ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਬੀਜੇਪੀ ਦੀ B ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ B ਟੀਮ ਆ ਜਾਂ A ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ B ਟੀਮ ਹੈ, C ਟੀਮ ਹੈ ਜਾਂ A ਟੀਮ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ।
ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ ਬੀ ਟੀਮ ਦੀ ਲੋੜ ਹੈ ਨਾ ਸੀ ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਤਾਂ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ। ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜ੍ਹੀ ਬਹੁਤ ਉਹ ਸਿਰੇ ਨਹੀਂ ਚੜ੍ਹੀ, ਉਹਨਾਂ ਨੂੰ ਚੜ੍ਹਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜ੍ਹੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ 1-2 ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ ਹੈ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ, ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ। ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ ਤੇ ਸਹਿਮਤ ਹਾਂ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ। ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਹੈ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ ਵਿੱਚ ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀ ਆ
ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਨਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਨੇ NSA ਲਾਇਆ। ਪਰ ਗੱਲ ਇਹ ਹੈ ਕਿ ਦੇਖੋ ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਨੇ ਲਾਇਆ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ ਮੋਰਚਾ ਲਾਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ ਤੇ ਉਹਨਾਂ ਦੇ ਖਿਲਾਫ ਕੋਈ NSA ਨਹੀਂ ਲੱਗਿਆ। ਦੇਖੋ NSA ਤਾਂ ਤਦ ਲੱਗਿਆ ਜਾਂਦਾ ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ NSA ਕਿਸੇ ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ। ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ NSA ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ ਤੇ NSA ਠੋਕਤਾ ਸਰਕਾਰ ਨੇ। ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹਾਂ, ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਪੰਜਾਬ ਸਰਕਾਰ ਦਾ ਤਾਂ ਪੂਰਾ ਹੈ। ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, BJP ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ TV ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ BJP ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ, ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। BJP ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ BJP। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ UP ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ
उन्नी भी मांगा जो रह गई हैं थोड़ी बहुत वो सिरे नहीं चढ़ी, उन्होंने चढ़ाना चाहिए सानू। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। देखो, दो सवाल हैं जो तुसी पूछे हैं। पहला तो राम मंदिर का गल आपां कर लीए। राम मंदिर एक बहुत बड़ा मुद्दा सी भारतीय जनता पार्टी का। बई इहदे खिलाफ एक बहुत बड़ा संघर्ष लड़िया भारतीय जनता पार्टी ने और 22 तारीख नूं, जनवरी के 22 तारीख नूं वो मंदिर का उद्घाटन किया जा रहा और प्रधानमंत्री साहब आप करनगे। राम मंदिर ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ। ਇਹ ਗੱਲ ਤਾਂ ਪੱਕੀ ਆ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ। ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ ਵੋਟਿੰਗ ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ 'ਤੇ ਵੋਟਿੰਗ ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ। ਤੇ ਇਸ ਕਰਕੇ ਇਹ ਮਾਹੌਲ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਹੈ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ। ਨਹੀਂ, ਦੇਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ ਆਪਾਂ ਕਹਿੰਦੇ ਉਹਨਾਂ ਨੂੰ ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰ ਦੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ। ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੇ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ, ਲੋਕਾਂ ਨੇ ਕੁਝ ਤਾਂ ਕਹਿਣਾ ਹੈ। ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ। ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ
ਮੇਰੇ ਖਿਆਲ में किसी भी सूबे ਦੇ ਵਿੱਚ ਨਹੀਂ ਕੀਤੀ ਜਾਂਦੀ। ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ हर एक धर्म वास्ते जो भी कर सकते हो करते हैं। और सिख धर्म वास्ते भी पिछले 10 साल जो उपराले प्रधानमंत्री साहब ने चक्के हैं, मेरे ख्याल में हिंदुस्तान के इतिहास के विच किसी भी प्रधानमंत्री ने या पंजाब के मुख्य मंत्री ने वो उपराले नहीं चक्के होने जो प्रधानमंत्री मोदी साहब ने चक्के। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਤੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈਗਾ। बिल्कुल ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ ਉੱਥੇ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਛ ਨਹੀਂ ਚੜਦਾ। ਇਹ ਹਕੀਕਤ ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ BJP ਦੀ B ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ B ਟੀਮ ਆ ਜਾਂ A ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ B ਟੀਮ ਹੈ C ਟੀਮ ਹੈ ਜਾਂ A ਟੀਮ ਹੈ, ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ B ਟੀਮ ਦੀ ਲੋੜ ਹੈ ਨਾ C ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਤਾਂ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ, ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ 1-2 ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ, ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ। ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ ਜਿਵੇਂ MSP ਮਿਲਦੀ ਹੈ, ਬਾਕੀ ਫਸਲਾਂ 'ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ 'ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ ਕਿਸੇ ਵੀ ਡਿਬੇਟ 'ਚ ਮੈਂ ਇਹ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਨਾਲ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ 'ਤੇ ਸਹਿਮਤ ਹੈ
ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ ਹੈ। ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ, ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਹੈ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ में ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀਆਂ, ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ, ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ, ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ, ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ, ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ, ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਣਵਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ, ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਹਨੇ NSA ਲਾਇਆ। ਪਰ ਗੱਲ ਇਹ ਹੈ ਕਿ ਦੇਖੋ, ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਹੈ ਕਿ ਇਹ ਕਿਹਨੇ ਲਾਇਆ ਹੈ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਹੈ, ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ। ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ NSA ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ, ਮੋਰਚਾ ਲਾਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ, ਤਾਂ ਉਹਨਾਂ ਦੇ ਖਿਲਾਫ ਕੋਈ NSA ਨਹੀਂ ਲੱਗਿਆ। ਦੇਖੋ, NSA ਤਾਂ ਤਦ ਲੱਗਿਆ ਜਾਂਦਾ ਹੈ, ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ, ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ 'ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ NSA ਕਿਸੇ 'ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ। ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ NSA ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ 'ਤੇ NSA ਠੋਕਤਾ ਸਰਕਾਰ ਨੇ। ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ, ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇਂ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ, ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸ ਹਾਂ, ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਪੰਜਾਬ ਸਰਕਾਰ ਦਾ ਤਾਂ ਪੂਰਾ ਹੈ। ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ
ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ ਬੀਜੇਪੀ ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਉਹ ਕਰਦੇ ਆ। ਸਿੱਖ ਧਰਮ ਵਾਸਤੇ ਵੀ ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਰੇ ਤੱਕ ਜੋ ਕਿਸਾਨਾਂ ਦੀ ਉਨੀ ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। देखो, दो सवाल हैं जो तुसी पूछे हैं। पहला तो राम मंदिर का गल आपां कर लीए। राम मंदिर एक बहुत बड़ा मुद्दा सी भारतीय जनता पार्टी का। ਇਹਦੇ खिलाफ एक बहुत बड़ा संघर्ष लड़िया भारतीय जनता पार्टी ने और 22 तारीख ਨੂੰ जनवरी के 22 तारीख ਨੂੰ ਉਹ ਮੰਦਿਰ ਦਾ ਉਦਘਾਟਨ ਕੀਤਾ ਜਾ ਰਿਹਾ ਔਰ ਪ੍ਰਧਾਨ ਮੰਤਰੀ ਸਾਹਿਬ ਆਪ ਕਰਨਗੇ। ਰਾਮ ਮੰਦਿਰ ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ। ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ, ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ, ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਇਹ ਗੱਲ ਤਾਂ ਪੱਕੀ ਆ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ ਕਿ ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜਦ 92 ਸੀਟਾਂ ਭਗਵੰਤ ਮਾਨ ਜਿੱਤ ਕੇ ਆਇਆ ਸੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ। ਹਕੀਕਤ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਬਸੇ ਹੋਏ ਹੈ ਔਰ ਇਹ ਮਸ਼ੀਨਾਂ ਦੀ ਗੱਲ ਨਹੀਂ ਹੈ, ਲੋਕਾਂ ਦੀ ਦਿਲਾਂ ਦੀ ਗੱਲ ਹੈ ਜੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਲੋਕ ਵੋਟਾਂ ਪਾ ਰਹੇ ਆ। ਤੇ ਇਸ ਕਰਕੇ ਇਹ ਮਾਹੌਲ ਹੈ, ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਉਸ ਤਰੀਕੇ ਨਾਲ ਵੋਟਾਂ ਪੈ ਰਹੀਆਂ। ਇਹਦੇ ਵਿੱਚ ਮਸ਼ੀਨਾਂ ਦਾ ਕੋਈ ਗੱਲ ਨਹੀਂ ਹੈ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ
ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ ਇਸ ਕਰਕੇ ਵੋਟ ਪਾ ਰਹੇ? ਨਹੀਂ, ਦੋਸ਼ ਇਸ ਕਰਕੇ ਵੋਟ ਪਾ ਰਿਹਾ ਕਿਉਂਕਿ ਹਰੇਕ ਵਿਅਕਤੀ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਇਸ ਸਰਕਾਰ ਨੇ ਬਚਾ ਕੇ ਰੱਖਿਆ ਔਰ ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਦੇ ਜੋ ਆਪਣੇ ਜੋ ਸਕੀਮਾਂ ਹਨ, ਹੁਣ ਪੰਜਾਬ ਦੇ ਵਿੱਚ ਪਿਛਲੇ ਕਈ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੇ ਮੋਦੀ ਸਾਹਿਬ ਦੇ ਵੈਨਾਂ, ਆਪਾਂ ਕਹਿੰਦੇ ਉਹਨਾਂ ਨੂੰ, ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ। ਉਸ ਯਾਤਰਾ ਦੇ ਰਾਹੀਂ ਜਦ ਉਹ ਪਿੰਡਾਂ ਦੇ ਵਿੱਚ ਜੋ ਵੈਨ ਜਾਂਦੀ ਹੈ, ਉੱਥੇ ਪਰ ਜਦ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਮੋਦੀ ਸਾਹਿਬ ਨੇ ਜਾਂ ਆਪਣੇ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਨੇ ਲੋਕਾਂ ਵਾਸਤੇ ਕੀ ਸਹੂਲਤਾਂ ਕੱਢੀਆਂ, ਉਹ ਲੋਕ ਹੁਣ ਸਮਝ ਲੱਗ ਗਏ ਪੰਜਾਬ ਦੇ ਕਿ ਯਾਰ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਵੀ ਜਾਂ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਕੁਝ ਕੀਤਾ। ਇਹਦਾ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਸੀ, ਹੁਣ ਪ੍ਰਚਾਰ ਹੋਣ ਲੱਗ ਗਿਆ। ਹੁਣ ਲੋਕਾਂ ਨੂੰ ਅਹਿਸਾਸ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਸਹੂਲਤਾਂ ਲੋਕਾਂ ਵਾਸਤੇ ਸ਼ੁਰੂ ਕੀਤੀ ਹੈ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ। ਮੈਨੂੰ ਨਹੀਂ ਲੱਗਦਾ ਇਹ ਗੱਲਾਂ ਹੈ ਕਿ ਲੋਕਾਂ ਦੇ ਜੋ ਲੋਕ ਸਾਡੇ ਖਿਲਾਫ ਕੋਈ ਗੱਲ ਉਠਾਉਣਾ ਚਾਹੁੰਦੇ, ਉਹ ਜੋ ਪ੍ਰਚਾਰ ਕਰਦੇ ਹੋਣੇ ਮੈਨੂੰ ਨਹੀਂ ਐਸੀ ਕੋਈ ਗੱਲ ਕਦੀ ਮਹਿਸੂਸ ਹੋਈ ਹੈ ਕਿ ਇਹ ਪਾਰਟੀ ਕਿਸੇ ਇੱਕ ਧਰਮ ਦੇ ਖਿਲਾਫ ਹੈ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ, ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਇਹ ਤਾਂ ਦੇਖੋ, ਲੋਕਾਂ ਨੇ ਕੁਝ ਤਾਂ ਕਹਿਣਾ ਹੈ, ਲੋਕਾਂ ਨੇ ਤਾਂ ਪਰਮਾਤਮਾ ਨੂੰ ਨਹੀਂ ਬਖਸ਼ਿਆ। ਭਾਰਤੀ ਜਨਤਾ ਪਾਰਟੀ ਤਾਂ ਇੱਕ ਛੋਟੀ ਪਾਰਟੀ ਆ, ਤੇ ਇਸ ਕਰਕੇ ਲੋਕਾਂ ਨੇ ਤਾਂ ਕੁਝ ਤਾਂ ਕਹਿਣਾ ਹੀ ਹੈ। ਜੇ ਕੋਈ ਹੋਰ ਮੁੱਦਾ ਨਹੀਂ ਮਿਲਦਾ ਤੇ ਉਹਨਾਂ ਨੇ ਧਰਮ ਦੀ ਗੱਲ ਕਰਨੀ ਹੈ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ, ਤੇ ਇਸ ਕਰਕੇ ਇਹ ਗੱਲਾਂ ਗਲਤ ਹੈ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਪਿਛਲੇ 10 ਸਾਲ ਜੋ ਉਪਰਾਲੇ ਪ੍ਰਧਾਨ ਮੰਤਰੀ ਸਾਹਿਬ ਨੇ ਚੱਕੇ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਉਪਰਾਲੇ ਨਹੀਂ ਚੱਕੇ ਹੋਣੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਚੱਕੇ। ਤੁਸੀਂ ਵੀ ਕਿਹਾ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਵੀ ਮੁੱਦੇ ਨਹੀਂ ਉਠਾਏ ਗਏ ਹੋਣੇ ਜੋ PM ਸਾਹਿਬ ਨੇ ਉਠਾਏ ਨੇ ਤੇ ਸਿੱਖਾਂ ਵਾਸਤੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਹੇ ਨੇ ਕਿ ਪਿਛਲੇ 70-75 ਸਾਲਾਂ ਤੋਂ ਧਰਮ ਦੀ ਰਾਜਨੀਤੀ ਹੋ ਰਹੀ ਸੀ, ਅਸੀਂ ਪਹਿਲੀ ਵਾਰ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਨੇ ਉਹਨਾਂ ਦਾ ਪੂਰਾ ਮੀਡੀਆ, ਪੂਰਾ ਤਾਮਝਾਮ ਉੱਥੇ ਸਥਾਪਿਤ ਹੁੰਦਾ ਹੈ। ਬਿਲਕੁਲ, ਇਹ ਭਗਵੰਤ ਮਾਨ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ ਹੈ ਕਿ ਜਦ ਵੀ ਕੋਈ ਕੰਮ ਦੀ ਐਲਾਨ ਉਹ ਕਰਦੇ ਹੈ, ਉੱਥੇ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਸਾਰਾ ਮੀਡੀਆ ਮੌਜੂਦ ਹੁੰਦਾ, ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ, ਉਹਦੇ ਬਾਅਦ ਮੀਡੀਆ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਐਲਾਨ ਕਰਨੇ ਬੜੀ ਚੰਗੀ ਤਰ੍ਹਾਂ ਆਉਂਦੇ ਹੈ, ਉਹਦਾ ਪੂਰੀ ਐਡਵਰਟਾਈਜ਼ਮੈਂਟ ਹੁੰਦੀ ਹੈ, ਹੱਲਾਸ਼ਾਰੀ ਨਾਲ ਉਹਦਾ ਐਲਾਨ ਹੁੰਦਾ ਹੈ, ਪਰ ਸਿਰੇ ਕੁਛ ਨਹੀਂ ਚੜ੍ਹਦਾ। ਇਹ ਹਕੀਕਤ। ਅੱਜ ਤੁਸੀਂ ਸਬੱਬ ਦੇ ਨਾਲ ਮਿਲੇ ਹੋ, ਚਲੋ ਇੱਥੇ ਸੇਵਾ ਸਿੰਘ ਠੀਕਰੀਵਾਲ ਦੀ ਵਰਸੀ ਤੇ ਪਹੁੰਚੇ ਸੀ ਨਾ, ਸਬੱਬ ਦੇ ਨਾਲ ਮਿਲੇ ਹੋ। ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਬੀਜੇਪੀ ਦੀ B ਟੀਮ ਆ। ਕਦੇ ਚਰਚਾ ਹੋਈ ਹੈ ਬੈਠ ਕੇ ਵੀ B ਟੀਮ ਆ ਜਾਂ A ਟੀਮ ਆ? ਕਿ ਮੈਨੂੰ ਨਹੀਂ, ਮੈਂ ਵੀ ਬੜੀ ਵਾਰ ਇਹ ਗੱਲ ਸੁਣੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ B ਟੀਮ ਹੈ, C ਟੀਮ ਹੈ ਜਾਂ A ਟੀਮ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿਵੇਂ ਆ, ਸਾਨੂੰ ਕੀ ਫਾਇਦਾ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਦੀ ਛਵੀ ਅੱਜ ਇੰਨੀ ਵੱਡੀ ਆ ਕਿ ਸਾਨੂੰ ਨਾ B ਟੀਮ ਦੀ ਲੋੜ ਹੈ ਨਾ C ਟੀਮ ਦੀ ਲੋੜ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਚਿਹਰੇ ਤੇ, ਪ੍ਰਧਾਨ ਮੰਤਰੀ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਦੇਖ ਕੇ ਵੋਟਾਂ ਪਾਣੀ ਹੈ। ਇਹ ਕੋਈ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। 2024 ਆ ਰਿਹਾ, ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰਨ ਨੂੰ ਤਿਆਰ ਬੈਠੇ ਨੇ, ਕਹਿੰਦੇ 13 ਫਰਵਰੀ ਨੂੰ ਦਿੱਲੀ ਜਾਣਾ। ਜਿਹੜੀਆਂ ਰਹਿ ਗਈਆਂ ਮੰਗਾਂ ਨੇ ਉਹ ਮਨਵਾਉਣੀਆਂ ਨੇ। ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ ਨੇ। ਦੇਖੋ, ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਾਲੇ ਤੱਕ ਜੋ ਕਿਸਾਨਾਂ ਦੀ 19 ਵੀ ਮੰਗਾਂ ਜੋ ਰਹਿ ਗਈਆਂ ਥੋੜ੍ਹੀ ਬਹੁਤ ਉਹ ਸਿਰੇ ਨਹੀਂ ਚੜ੍ਹੀ, ਉਹਨਾਂ ਨੂੰ ਚੜ੍ਹਾਉਣਾ ਚਾਹੀਦਾ ਸਾਨੂੰ। ਔਰ ਪਰ ਮੈਨੂੰ ਉਮੀਦ ਹੈ ਕਿ ਇਹ ਜੋ ਦੁਬਾਰਾ ਇਹਨਾਂ ਨੇ ਦਿੱਲੀ ਜਾਣ ਦੀ ਜੋ ਐਲਾਨ ਕੀਤਾ ਇਹ ਸਿਰੇ ਨਹੀਂ ਚੜ੍ਹੇਗੀ। ਕहीं ਨਾ ਕहीं ਇਹਨੂੰ ਪਹਿਲੇ ਹੀ ਆਪਾਂ ਇਹਨੂੰ ਠੀਕ ਕਰ ਦੇਣਾ ਚਾਹੀਦਾ, ਕਿਉਂਕਿ ਜੋ 1-2 ਮੰਗਾਂ ਰਹਿ ਗਈਆਂ ਉਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਭਾਰਤ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਇਹ ਚੀਜ਼ ਨੂੰ ਸਿਰੇ ਚੜਾਏਗੀ। ਕਿਸਾਨ ਗਲਾਂ ਦੇ ਵਿੱਚ ਰੱਸੇ ਪਾ ਰਹੇ ਨੇ, ਫਾਹੇ ਲੈ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਮਜ਼ਦੂਰ ਭੁੱਖੇ ਮਰ ਰਹੇ ਨੇ। ਕਹਿੰਦੇ ਸਾਡਾ ਹਿੰਦੁਸਤਾਨ ਜਿਹੜਾ ਉਹ ਮਹਾਨ ਆ ਦੇਸ਼ ਆ, ਜਿਹੜਾ ਇਸ ਦੇ ਵਿੱਚ ਹਰ ਇੱਕ ਰੋਟੀ ਖਾ ਕੇ ਸੌਂਦਾ। ਦੇਖੋ, ਗੱਲ ਇਹ ਹੈ ਕਿ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ। ਅੱਜ ਜੋ ਪੰਜਾਬ ਦਾ ਕਿਸਾਨ ਰੁਲਿਆ,
ਇਹਦਾ ਸਭ ਤੋਂ ਵੱਡਾ ਕਸੂਰ ਜੋ ਪਿਛਲੀ ਸਰਕਾਰਾਂ ਹਨ, ਚਾਹੇ ਅਕਾਲੀ ਦਲ ਦੀ ਹੋ ਚਾਹੇ ਕਾਂਗਰਸ ਪਾਰਟੀ ਦੀ ਹੋ, ਉਹ ਕਸੂਰਵਾਰ ਹੈ। ਕਿਉਂਕਿ ਕਿਸਾਨਾਂ ਨੂੰ ਰੁਲਾ ਕੇ ਇਹਨਾਂ ਨੇ ਰੱਖਿਆ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕਦੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਲੋਕ ਕਹਿਣਗੇ ਕਿ ਜੀ ਨਹੀਂ, ਅਕਾਲੀ ਦਲ ਦੇ ਵਿੱਚ ਤੁਹਾਡਾ ਹਿੱਸਾ ਸੀ। ਕੀ ਹਿੱਸਾ ਸੀ? 2 ਮੰਤਰੀ ਕੋਈ ਹਿੱਸਾ ਨਹੀਂ ਹੁੰਦੇ, ਸਾਡੀ ਤਾਂ ਪਹਿਚਾਣ ਹੀ ਨਹੀਂ ਸੀ। ਤੇ ਇਸ ਕਰਕੇ ਜੋ ਕਿਸਾਨਾਂ ਦੀ ਜੋ ਗੱਲ ਹੈ, ਮੈਂ ਉਹਨਾਂ ਦੇ ਨਾਲ ਸਹਿਮਤ ਹੈ ਕਿ ਪੰਜਾਬ ਦੀ ਸਿਆਸਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ, ਕੁਚਲਿਆ। ਔਰ ਜੇ ਉਹ ਕਿਸਾਨਾਂ ਬਾਰੇ ਕੁਝ ਸੋਚਣਾ ਚਾਹੁੰਦੇ ਸੀ ਤਾਂ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਕਿਸਾਨ ਦੀ ਆਮਦਨੀ ਵੱਧ ਸਕਦੀ ਸੀ। ਕੋਆਪਰੇਟ ਫਾਰਮਿੰਗ ਹੋਣੀ ਚਾਹੀਦੀ ਸੀ, ਜਿਹਦੇ ਰਾਹੀਂ ਪੰਜਾਬ ਦੇ ਕਿਸਾਨ ਨੂੰ ਗਾਰੰਟੀ ਨਾਲ, ਜਿਵੇਂ MSP ਮਿਲਦੀ ਹੈ ਬਾਕੀ ਫਸਲਾਂ ਤੇ ਵੀ ਉਹਨੂੰ MSP ਮਿਲਣੀ ਚਾਹੀਦੀ ਸੀ। ਉਹਦੀ ਜੋ ਉਹ ਖਰੀਦ ਪੱਕੀ ਹੋਣੀ ਚਾਹੀਦੀ ਸੀ, ਲੰਬੀ ਸੋਚ ਨਾਲ ਖਰੀਦ ਹੋਣੀ ਚਾਹੀਦੀ ਸੀ। ਤੇ ਇਸ ਪੱਖੋਂ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਕਿ ਜੋ ਪੰਜਾਬ ਦੀ ਸਰਕਾਰਾਂ ਨੇ ਕਿਸਾਨਾਂ ਦੇ ਖਿਲਾਫ ਜੋ ਜਾਂ ਕਿਸਾਨਾਂ ਦੇ ਵਾਸਤੇ ਕੁਝ ਨਹੀਂ ਕੀਤਾ, ਮੈਂ ਉਸ ਗੱਲ ਤੇ ਸਹਿਮਤ ਹਾਂ। ਪਰ ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਮੋਦੀ ਸਾਹਿਬ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਡਿਬੇਟ 'ਚ ਮੈਂ ਇਹ ਗੱਲ ਕਰਨ ਲਈ ਤਿਆਰ ਹਾਂ ਕਿ ਕਿਸਾਨਾਂ ਵਾਸਤੇ, ਚਾਹੇ ਪੰਜਾਬ ਦੇ ਕਿਸਾਨ ਹੋਣ ਚਾਹੇ ਦੇਸ਼ ਦੇ ਕਿਸਾਨ ਹੋਣ, ਉਹਨਾਂ ਦੇ ਵਾਸਤੇ ਜੋ ਵੀ ਉਹ ਕਰ ਸਕਦੇ ਸੀ। ਅੱਜ ਵੀ ਜੋ ਸਬਸਿਡੀ ਮਿਲ ਰਹੀ ਹੈ, ਮੇਰੇ ਖਿਆਲ ਵਿੱਚ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅੱਜ ਫਰਟੀਲਾਈਜ਼ਰ ਦੀ ਸਬਸਿਡੀ ਮਿਲ ਰਹੀ ਹੈ। ਅੱਜ ਕਿਸਾਨਾਂ ਨੂੰ ਜੋ ਸਨਮਾਨ 2000 ਰੁਪਏ ਹਰ ਤੀਜੇ ਮਹੀਨੇ ਮਿਲ ਰਿਹਾ, ਉਹ ਵੀ ਪ੍ਰਧਾਨ ਮੰਤਰੀ ਸਨਮਾਨ ਦੇ ਰਿਹਾ। ਤੇ ਇਸ ਕਰਕੇ ਇਹ ਗੱਲ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ PM ਮੋਦੀ ਸਾਹਿਬ ਨੇ ਕਿਸਾਨਾਂ ਦੇ ਨਾਲ ਦੇ ਖਿਲਾਫ ਧੱਕਾ ਕੀਤਾ। ਮੈਂ ਇਸ ਗੱਲ ਤੇ ਸਹਿਮਤ ਹਾਂ ਕਿ ਜੋ ਪਿਛਲੀ ਸਰਕਾਰਾਂ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਜੋ ਕਿਸਾਨਾਂ ਵਾਸਤੇ ਕਰਨਾ ਚਾਹੀਦਾ ਸੀ, ਜੋ ਇਸ ਸੂਬੇ ਵਾਸਤੇ ਕਰਨਾ ਚਾਹੀਦਾ ਸੀ, ਉਹ ਕਦੀ ਨਹੀਂ ਕੀਤਾ। ਉਹਨੇ ਸਿਰਫ ਆਪਣੇ ਟੱਬਰਾਂ ਵਾਸਤੇ ਔਰ ਆਪਣੀ ਜੇਬਾਂ ਵਾਸਤੇ ਕੰਮ ਕੀਤਾ। ਕਦੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕਦੀ ਕੋਈ ਕੰਮ ਨਹੀਂ ਕੀਤਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ ਜਿਹੜੀਆਂ ਕਿ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ, ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜਿਨ੍ਹਾਂ ਨੇ ਗਲਤੀ ਕਰੀ ਆ ਉਹਨਾਂ ਨੂੰ ਸਜ਼ਾ ਤਾਂ ਭੁਗਤਣੀ ਪਊ, ਪਰ ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਦੇਖੋ, ਇਹ ਗੱਲ ਮੈਂ ਤੁਹਾਡੇ ਰਾਹੀਂ ਨਹੀਂ, ਇਸ ਮੁੱਦੇ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸੱਚਾਈ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੀ ਸਰਕਾਰ ਤਿਆਰ ਹੈ। ਪ੍ਰਾਈਮ ਮਿਨਿਸਟਰ ਸਾਹਿਬ ਨੇ 2-3 ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਮੇਰੇ ਵੱਲੋਂ ਮੈਨੂੰ ਕੋਈ ਤਕਲੀਫ ਨਹੀਂ ਹੈ। ਜਿੱਥੇ ਕੋਈ ਇਨਸਾਨ ਉਹਨੇ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹਨੇ ਭੁਗਤਿਆ ਕਿ ਮੈਂ ਗਲਤ ਕੀਤਾ ਹੈ ਜਾਂ ਜੋ ਵੀ ਹੈ ਮੁੱਦਾ, ਮੈਂ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਕਈ ਬੰਦੀ ਸਿੰਘਾਂ ਨੂੰ ਰਿਹਾਈ ਮਿਲ ਵੀ ਗਈ ਹੈ, 1-2 ਜੋ ਰਹਿ ਗਏ ਹੈ ਉਹਨਾਂ ਦਾ ਕੋਈ ਟੈਕਨੀਕਲ ਕਾਰਨ ਹੈ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਉਹ ਵੀ ਉੱਥੇ ਵੀ ਸਿਰੇ ਚੜੇਗੀ ਗੱਲ। ਪੰਜਾਬ ਦੀ ਝਲਕੀ ਇਸ ਵਾਰ ਫੇਰ ਨਹੀਂ ਕਹਿੰਦੇ ਦਿਖਾਈ ਜਾਣੀ 26 ਜਨਵਰੀ ਨੂੰ। ਪੰਜਾਬ ਸਰਕਾਰ ਦੀ ਕਮੀ ਹੈ, ਭਗਵੰਤ ਮਾਨ ਨੂੰ ਪੁੱਛੋ, ਉਹ ਹੁਣ ਕਹਿੰਦਾ ਸੈਂਟਰ ਦੀ ਹੈ। ਮੈਂ ਕਹਿੰਦਾ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਕਸੂਰ ਹੈ ਕਿ ਉਹਨਾਂ ਨੇ ਜੋ ਝਲਕੀ ਬਣਾਉਣੀ ਸੀ ਉਹ ਤਰੀਕੇ ਨਾਲ ਨਹੀਂ ਬਣਾਈ, ਇਸ ਕਰਕੇ ਉੱਥੇ ਕਮੀ ਪੇਸ਼ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਪੰਜਾਬ ਨਾਲ, ਪਿਛਲੇ 17 ਸਾਲ 'ਚ 11 ਵਾਰ ਮੇਰੇ ਖਿਆਲ में ਪੰਜਾਬ ਦੀ ਝਲਕੀ ਉੱਥੇ ਨਹੀਂ ਦਿਖਾਈ ਗਈ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਮੀ ਹੈ, ਨਾ ਕਿ ਕੇਂਦਰ ਸਰਕਾਰ। ਇਸ ਵਾਰ ਇੰਨੀ ਚਰਚਾ ਕਿਉਂ ਬਣੀ ਆ? ਜਿਵੇਂ ਪਿਛਲੇ ਮਾਨ ਸਾਹਿਬ ਇੱਕ ਨੌਟੰਕੀ ਹੈ, ਉਹ ਇੱਕ ਆਰਟਿਸਟ ਹੈ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਿਛਲੀ ਸਰਕਾਰਾਂ ਜੋ ਪੰਜਾਬ 'ਚ ਬਣੀ ਆ, ਉਹ ਲੋਕਾਂ ਨੂੰ ਜਦ ਉਹਨੇ ਕੇਂਦਰ ਦੇ ਖਿਲਾਫ ਗੱਲਾਂ ਕੀਤੀਆਂ ਤਾਂ ਲੋਕਾਂ ਨੇ ਪਸੰਦ ਕੀਤਾ। ਤੇ ਉਹਨੂੰ ਲੱਗਦਾ ਕਿ ਜੋ ਵੀ ਗਲਤ ਹੁੰਦਾ ਪੰਜਾਬ 'ਚ ਮੈਂ ਕੇਂਦਰ 'ਤੇ ਸੁੱਟਦਾ, ਮੈਂ ਕੇਂਦਰ ਨੂੰ ਗਾਲਾਂ ਕੱਢਾਂ, ਮੈਂ ਫਲਾਣੇ ਨੂੰ ਗਾਲਾਂ ਕੱਢਾਂ। ਇਹਦੇ ਕਰਕੇ ਉਹਨੂੰ ਲੱਗਦਾ ਕਿ ਇਸ ਗੱਲਾਂ ਨਾਲ ਲੋਕ ਖੁਸ਼ ਹੁੰਦੇ। ਦੇਖੋ, ਕਲਾਕਾਰ ਤਾਂ ਹੈਗਾ ਭਗਵੰਤ ਮਾਨ, ਅੱਜ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹਨੂੰ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝ ਆ। ਉਹਨੂੰ ਇਹ ਲੱਗਦਾ ਕਿ ਮੈਂ ਜੇ ਕੇਂਦਰ ਦਾ ਹੀ ਸਾਰਾ ਸੁੱਟ ਦਾਂਗਾ, ਲੋਕ ਕਹਿਣਗੇ ਹਾਂ ਯਾਰ ਭਗਵੰਤ ਮਾਨ ਸਹੀ ਹੈ। ਪਰ ਸੱਚਾਈ ਇਹ ਹੈ ਕਿ ਇਹ ਜੋ ਝਲਕੀ ਦੀ ਗੱਲ ਹੈ, ਇਹ ਕਮੀ ਪੇਸ਼ੀ ਪੰਜਾਬ ਸਰਕਾਰ ਤੋਂ ਹੈ, ਨਾ ਕਿ ਕੇਂਦਰ ਸਰਕਾਰ ਤੋਂ। ਖੰਨਾ ਸਾਹਿਬ, ਇੱਕ ਸਵਾਲ ਹੋਰ ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅਕਸਰ ਜਦੋਂ ਅਸੀਂ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਜੇਕਰ ਤੁਹਾਨੂੰ ਕੋਈ ਲੀਡਰ ਮਿਲਿਆ ਤੁਸੀਂ ਪੁੱਛਿਓ ਜ਼ਰੂਰ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਸੀ, ਅਮਰਤਪਾਲ ਸਿੰਘ ਦੀ ਗੱਲ ਕਰ ਲਈਏ ਜਾਂ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰ ਲਈਏ ਜਾਂ ਗੁਰਮੀਤ ਸਿੰਘ ਬੁੱਕਣਵਾਲਾ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਉੱਪਰ NSA ਲੱਗਿਆ, ਕਹਿਣ ਦਾ ਮਤਲਬ ਉਹਨਾਂ ਤੇ NSA ਕੇਂਦਰ ਸਰਕਾਰ ਨੇ ਲਾਇਆ ਜਾਂ ਫਿਰ ਪੰਜਾਬ ਸਰਕਾਰ ਨੇ ਲਾਇਆ? ਦੇਖੋ, ਇਹਦੇ ਉੱਤੇ ਮੈਂ ਟਿੱਪਣੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਹਕੀਕਤ ਨਹੀਂ ਪਤਾ ਕਿਹਨੇ NSA ਲਾਇਆ। ਪਰ ਗੱਲ ਇਹ ਹੈ ਕਿ ਦੇਖੋ, ਇਹ ਚੀਜ਼ਾਂ ਕਈ ਵਾਰ ਜਾਂ ਤਾਂ ਗ੍ਰਹਿ ਮੰਤਰੀ ਪੰਜਾਬ ਦੱਸ ਸਕਦੇ ਕਿ ਇਹ ਕਿਹਨੇ ਲਾਇਆ ਹੈ NSA, ਜਾਂ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਦੱਸ ਸਕਦੇ ਜਾਂ NIA ਦੱਸ ਸਕਦੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਕਿਉਂਕਿ ਇਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ।
ਤੇ ਇਸ ਕਰਕੇ ਇਹਦੇ ਉੱਤੇ ਟਿੱਪਣੀ ਦੇਣਾ ਮੈਨੂੰ ਉਚਿਤ ਤਾਂ ਸਵਾਲ ਕਰਿਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਹਿਲਾ ਮੋਰਚਾ ਲੱਗਿਆ ਤੇ ਹੋਰ ਪੰਜਾਬ ਦੇ ਨੌਜਵਾਨ ਐਨਐਸਏ ਦੇ ਤਹਿਤ ਦਿਬਰੂਗੜ੍ਹ ਭੇਜ ਦਿੱਤੇ ਗਏ ਆ। ਦੇਖੋ, ਮੋਰਚਾ ਲਾਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਮੋਹਾਲੀ ਵਿੱਚ ਵੀ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ ਤੇ ਉਹਨਾਂ ਦੇ ਖਿਲਾਫ ਕੋਈ ਐਨਐਸਏ ਨਹੀਂ ਲੱਗਿਆ। ਦੇਖੋ, ਐਨਐਸਏ ਤਾਂ ਤਦ ਲੱਗਿਆ ਜਾਂਦਾ ਹੈ ਔਰ ਆਪਣੇ ਜੋ ਕਾਨੂੰਨ ਹੈ, ਆਪਣੇ ਜੋ ਕਚਹਿਰੀਆਂ ਹਨ, ਉਹ ਬੜੇ ਤਾਕਤਵਰ ਹੈ, ਉਹ ਸਰਕਾਰ ਦੇ ਗ੍ਰਿਪ ਚੋਂ ਬਾਹਰ ਹੈ। ਜੇ ਐਸੀ ਕੋਈ ਗਲਤ ਐਨਐਸਏ ਕਿਸੇ ਤੇ ਲਾਗੂ ਹੁੰਦਾ ਤੇ ਕਚਹਿਰੀ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ। ਤੇ ਇਸ ਕਰਕੇ ਕहीं ਨਾ ਕहीं ਕੋਈ ਨਾ ਕੋਈ ਸੱਚਾਈ ਤਾਂ ਕहीं ਹੈਗੀ ਕਿ ਇਸ ਕਰਕੇ ਐਨਐਸਏ ਲਾਇਆ। ਇਹ ਤਾਂ ਨਹੀਂ ਕਿ ਜ਼ਬਰਦਸਤੀ ਕਿਸੇ ਤੇ ਐਨਐਸਏ ਟੋਕਤਾ ਸਰਕਾਰ ਨੇ। ਤੇ ਇਹਦੀ ਜਾਣਕਾਰੀ ਹੋਰ ਕਰਨੀ ਪੈਣੀ ਹੈ ਇਹਦੇ ਉੱਤੇ ਟਿੱਪਣੀ ਦੇਣ ਤੋਂ ਪਹਿਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਆ ਜਾਣੀਆਂ, ਉਹਨਾਂ ਦੇ ਉੱਪਰ ਕੀ ਟਿੱਪਣੀਆਂ? ਦੇਖੋ, ਸਿੱਧੂ ਮੂਸੇਵਾਲਾ ਦਾ ਖੋਣਾ ਇਸ ਸੂਬੇ ਨੂੰ, ਇਸ ਦੇਸ਼ ਨੂੰ ਮੇਰੇ ਖਿਆਲ ਮੇ ਬਹੁਤ ਵੱਡਾ ਸੱਟ ਹੈ। ਉਹ ਬਹੁਤ ਵੱਡਾ ਕਲਾਕਾਰ ਸੀ, ਚੰਗਾ ਕੰਮ ਕਰ ਰਿਹਾ ਸੀ ਔਰ ਉਹਦੇ ਦੋਸ਼ੀ ਨੂੰ ਹਾਲੇ ਤੱਕ ਪ੍ਰੋਪਰਲੀ ਫੜਿਆ ਨਹੀਂ ਗਿਆ। ਇਹ ਤਾਂ ਪੰਜਾਬ ਸਰਕਾਰ ਦੀ ਕਮੀ ਹੈ। ਪੰਜਾਬ ਸਰਕਾਰ ਕਹਿੰਦੀ ਰਹੀ ਗੁਜਰਾਤ ਦੇ ਵਿੱਚ ਅਸੀਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਲਿਆ ਰਹੇ ਆ, ਪ੍ਰੈਸ ਕਾਨਫਰੰਸਾਂ ਹਾਂ, ਤੈਨੂੰ ਪਤਾ ਇਹ ਸੱਚਾਈ ਨਹੀਂ ਹੈ। ਇੱਕ ਲਾਸਟ ਸਵਾਲ, ਪੱਤਰਕਾਰਾਂ ਦੇ ਉੱਪਰ ਕੋਈ ਦਾਅਵਾ ਹੈ ਸਰਕਾਰ ਦਾ? ਮੀਡੀਆ ਪੰਜਾਬ ਕਹਿੰਦੇ ਸਰਕਾਰ ਦਾ ਤਾਂ ਪੂਰਾ ਹੈ। ਕਹਿੰਦੇ ਮੀਡੀਆ ਖਰੀਦ ਲਿਆ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਪੰਜਾਬ ਸਰਕਾਰ ਦਾ ਤਾਂ ਪੂਰਾ ਹੀ ਹੈ। ਸੈਂਟਰ ਦਾ ਹੈ ਕੋਈ? ਮੈਨੂੰ ਨਹੀਂ ਪਤਾ ਸੈਂਟਰ ਦੀ। ਤਾਂ ਇਹ ਅਸੀਂ ਗੱਲਬਾਤ ਸੀ ਜਿਹੜੀ ਇਹ ਕਰ ਰਹੇ ਸੀ ਇੱਥੇ ਅਰਵਿੰਦ ਖੰਨਾ ਜੀ ਹੋਰਾਂ ਦੇ ਨਾਲ, ਬੀਜੇਪੀ ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਕਿ ਚਰਚਾ ਕਰੀ ਹੈ। ਇਸੇ ਤਰ੍ਹਾਂ ਚਰਚਾਵਾਂ ਹੋਣਗੀਆਂ, ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਇਹ ਗੱਲ ਤਾਂ ਪੱਕੀ ਹੈ। ਜਿਹੜੀਆਂ ਮਸ਼ੀਨਾਂ ਵਾਲੀ VOTING ਆ ਉਹ ਬੰਦ ਹੋਣੀ ਚਾਹੀਦੀ ਆ। ਬੈਲਟ ਪੇਪਰ ਤੇ VOTING ਜਾਰੀ ਕਰੋ ਤਾਂ ਕਿ ਪਤਾ ਲੱਗ ਜੇ ਕਿ ਕਿੰਨੀ ਕੁ ਲਹਿਰ ਆ ਮੋਦੀ ਸਾਹਿਬ ਦੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਉਹਨੇ ਮਸ਼ੀਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅੱਜ ਮਸ਼ੀਨਾਂ ਬਾਰੇ ਗੱਲ ਕਰ ਰਿਹਾ ਹੈ। ਮੋਦੀ ਸਾਹਿਬ ਨੂੰ ਲੋਕ ਚਾਹੁੰਦੇ ਆ, ਮੋਦੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਇਹ ਵੀ ਕਿਹਾ ਜਾਂਦਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਾਂ ਬੀਜੇਪੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਤਾਨਾਸ਼ਾਹੀ ਸਰਕਾਰ ਆ। ਇਹਨਾਂ ਨੇ ਨਾ ਤਾਂ ਕਿਸਾਨਾਂ ਨਾਲ ਕੋਈ ਇਨਸਾਫ ਕਰਿਆ ਤੇ ਨਾ ਕਿਸੇ ਹੋਰ ਜਿਹੜੇ ਕਿ ਆਮ ਮਨੁੱਖ ਨੇ ਉਹਨਾਂ ਨਾਲ ਇਨਸਾਫ ਕਰਿਆ। ਪੂਰਾ ਦੇਸ਼ ਵੋਟ ਪਾ ਰਿਹਾ ਹੈ ਤੇ ਕਿਉਂਕਿ ਉਹਨਾਂ ਨੂੰ ਬੇਇਨਸਾਫੀ ਮਿਲੀ, ਇਸ ਕਰਕੇ ਵੋਟ ਪਾ ਰਹੇ ਨਹੀਂ। ਕਿਸੇ ਕਮਿਊਨਿਟੀ ਵਾਸਤੇ ਕੋਈ ਦਿਲ 'ਚ ਨਫ਼ਰਤ ਹੈ? ਤੁਸੀਂ ਨੇੜੇ ਤੋਂ ਮਿਲਦੇ ਹੋ? ਮੈਨੂੰ ਨਹੀਂ ਲੱਗਦਾ। ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਆ। ਇਹ ਵੀ ਜਿਹੜੀਆਂ ਕਿ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਧਰਮ ਦੀ ਰਾਜਨੀਤੀ ਬੜੀ ਜ਼ੋਰ ਸ਼ੋਰ ਨਾਲ ਕਰਦੀ ਹੈ ਬੀਜੇਪੀ। ਜਿਨ੍ਹਾਂ ਪੰਜਾਬ ਦੇ ਵਿੱਚ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਮੇਰੇ ਖਿਆਲ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਕੀਤੀ ਜਾਂਦੀ। ਖਾਸ ਕਰਕੇ ਮੋਦੀ ਸਾਹਿਬ ਹਰੇਕ ਧਰਮ ਵਾਸਤੇ ਜੋ ਵੀ ਕਰ ਸਕਦੇ ਹੋ ਕਰਦੇ ਹੋ। ਸਿੱਖ ਧਰਮ ਵਾਸਤੇ ਵੀ ਯੂਪੀ ਦੇ ਵਿੱਚ ਜੋ ਕਾਂਡ ਹੋਇਆ, ਕਿਸਾਨਾਂ ਦੇ ਉੱਪਰ ਜੀਪ ਚੜਾ ਦਿੱਤੀ ਗਈ, ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਵੀ ਕਾਫੀ ਚਰਚਾਵਾਂ ਰਹਿੰਦੀਆਂ। ਇਸ ਗੱਲ ਦਾ ਅਫਸੋਸ ਹੈ ਕਿ ਇਹ ਗੱਲ ਹਰੇ ਤੱਕ ਜੋ ਕਿਸਾਨਾਂ ਦੀ ਉਨੀ ਵੀ ਮੰਗਾਂ ਜੋ ਰਹਿ ਗਈਆਂ ਥੋੜੀ ਬਹੁਤ ਉਹ ਸਿਰੇ ਨਹੀਂ ਚੜੀ, ਉਹਨਾਂ ਨੂੰ ਚੜਾਉਣਾ ਚਾਹੀਦਾ ਸਾਨੂੰ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਗੱਲਬਾਤ ਜਿਹੜੀ ਕਿ ਕਰਾਂਗੇ ਪੰਜਾਬ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬੀਜੇਪੀ ਤੋਂ ਅਰਵਿੰਦ ਖੰਨਾ ਜੀ ਮੌਜੂਦ ਨੇ। ਖੰਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਖੰਨਾ ਸਾਹਿਬ, ਪੰਜਾਬ ਦੀ ਰਾਜਨੀਤੀ ਨੂੰ, ਪੂਰੇ ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕਿ ਪੂਰਾ ਅੱਜ ਚਰਚਾਵਾਂ ਚੱਲ ਰਹੀਆਂ ਨੇ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਤੇ ਉਸ ਨੂੰ ਲੈ ਕੇ ਵੀ ਜਿਹੜੇ ਦੇਸ਼ ਭਰ ਤੋਂ ਜਾਂ ਵਰਲਡ ਲੈਵਲ ਤੋਂ ਸ਼ਰਧਾਲੂ ਨੇ ਉਹ ਪਹੁੰਚ ਰਹੇ ਨੇ। देखो, दो सवाल हैं जो तुसी पूछे हैं। पहला तो राम मंदिर का गल आप कर लीए। राम मंदिर एक बहुत बड़ा मुद्दा सी भारतीय जनता पार्टी का। ये खिलाफ एक बहुत बड़ा संघर्ष लड़िया भारतीय जनता पार्टी ने और 22 तारीख को जनवरी के 22 तारीख को वो मंदिर का उद्घाटन किया जा रहा और प्रधानमंत्री साहब आप करनगे। राम मंदिर ਦਾ ਬਣਨ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਔਰ ਵਿਲਾਇਤ ਦੇ ਵਿੱਚ ਵੀ ਜੋ ਸਾਡੇ ਦੇਸ਼ ਨਾਲ ਜੁੜੇ ਲੋਕ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚਣਗੇ।
ਇੱਕ ਮੁੱਦਾ ਤਾਂ ਰਹਿ ਰਿਹਾ। ਦੂਜਾ ਤੁਸੀਂ ਕਿਹਾ ਕਿ ਪੋਲੀਟੀਕਲ ਮਾਹੌਲ ਕੀ ਹੈ ਦੇਸ਼ ਦੇ ਵਿੱਚ। ਦੇਖੋ ਅੱਜ ਦੇਸ਼ ਭਰ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜੋ ਮੋਦੀ ਸਾਹਿਬ ਨੇ ਜੋ ਸਰਕਾਰ ਪਿਛਲੇ 10 ਸਾਲ ਚਲਾਈ ਹੈ ਉਹਦੇ ਨਾਲ ਲੋਕ ਬਹੁਤ ਖੁਸ਼ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 2024 ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੋਟਾਂ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਦੁਬਾਰਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਇਹ ਗੱਲ ਤਾਂ ਪੱਕੀ ਹੈ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਜੇਕਰ ਗੱਲ ਕਰ ਲਈਏ, ਗੋਆ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉੱਥੇ ਬੋਲਦੇ ਨਜ਼ਰ ਆਏ ਨੇ